ਮੁੰਡਿਓ ਕਿੱਦਾਂ ਪੈਂਦਾ ਪਟਾਕਾ ਕਿ ਨਹੀਂ ਕਿਸੇ ਨੇ ਸੈਸ਼ਨ ਬਣਨਾ ਦਾ ਦੱਸ ਦੋ ਬਾਬੇ ਹੈਂਗ ਹੀ ਕਰਤੇ ਸਾਲੇ ਹੈਂਗ ਹੀ ਕਰਤੇ ਬਾਬੇ ਉਹ ਦੇਖੀ ਜਾਇਓ ਇਹਨਾਂ ਦੇ ਭਾਂਜ ਕੀ ਉੱਪਰੋਂ ਸਿਰਫ ਬੈਠੀ ਡੈਗਦੀ ਹੁੰਦੀ ਬਾਈ ਜੀ ਉੱਪਰੋਂ ਅਸੈਸਰ ਵੀ ਅੱਜ ਪਤਾ ਲੱਗ ਜਾਣਾ ਨਿੱਤਰੂ ਬੜੇਵੇਂ ਖਾਣੀ ਕੁੰਡੀਆਂ ਦੇ ਸਿੰਘ ਫਸ ਗਏ ਬਾਬੇ ਮੇਰੇ ਸਾਲੇ ਦਾ ਗੁਫਾ ਪੱਟੀ ਫਿਰਦਾ ਵਾ ਕੀ ਹਾਲ ਚਾਲ ਹੈ ਮਿੱਤਰੋ ਵੈਲਕਮ ਬੈਕ ਤੁਹਾਡਾ ਸਾਰਿਆਂ ਦਾ ਬਾਈ ਜੀ ਪੋਬਾ ਚਿੱਤ ਕਰਦੇ ਆਂਗੇ ਸੋ ਮਿੱਤਰੋ ਨਵੀਂ ਵੀਡੀਓਜ਼ ਵਿੱਚ ਸਾਰਿਆਂ ਦਾ ਵੈਲਕਮ ਹੈ ਸੋ ਜਿਨੀ ਪਿਛਲੀਆਂ ਵੀਡੀਓਜ਼ ਨਹੀਂ ਦੇਖੀਆਂ ਬਾਈ ਜੀ ਚੈਨਲ ਤੇ ਜਾ ਕੇ ਪਲੇਲਿਸਟ ਤੁਸੀਂ ਚੈੱਕ ਕਰ ਸਕਦੇ ਹੋ ਸੋ ਪਿਛਲਾ ਜੋ ਹੋਇਆ ਸੋ ਹੋਇਆ ਠੀਕ ਹੈ ਮਿੱਟੀ ਪਾਓ ਪਰ ਜਿਨੀ ਦੇਖ ਲਈ ਉਹੀ ਮਿੱਟੀ ਪਾ ਸਕਦੇ ਜਿਨੀ ਹਜੇ ਤੱਕ ਦੇਖੀ ਨਹੀਂ ਬਾਈ ਉਹ ਤਾਂ ਜਾ ਕੇ ਦੇਖੋ ਸੋ ਹੁਣ ਆਪਾਂ ਆਏ ਆ ਰਿਪੋਰਟ ਟੂ ਰਫੀਕ ਬਾਈ ਜੀ ਔਰ ਯਾਰ ਰਫੀਕ ਆਪਾਂ ਚੱਲਦੇ ਹਾਂ ਹੁਣ ਰਫੀਕ ਵਾਂਗੂ ਚਲੋ ਜੀ ਸੋ ਮਿੱਤਰੋ ਓਏ ਡੀ ਭਲੀ ਹੋ ਜਵੇ ਗਲਤ ਜਗ੍ਹਾ ਛਾਲ ਮਾਰ ਬੈਠੇ ਸੋ ਮਿੱਤਰੋ ਰਫੀਕ ਕੋ ਚੱਲਦੇ ਆ ਅਗਲੀ ਕਾਰਵਾਈ ਆਪਾਂ ਨੂੰ ਰਫੀਕ ਦੱਸੂਗਾ ਉਹ ਸਾਲੇ ਨੇ ਪਹਿਲੇ ਹਾਕ ਮਾਰ ਲਈ ਤਾਂ ਕੋਈ ਬਾਬਾ ਬੂਬਾ Basim! I knew it was you. You're not the only one with eyes that see afar. So, Tabed, you have filled the streets with eyes and spies. Such is the life of a Rafiq. Without my knowledge, where would we be? Knowledge is a tool, a weapon. It can be used for good or ill, and the Order is using it for ill indeed. What have you learned? Rot runs deep through the House of Wisdom. They are using some ancient book, hoping to build a wicked device. I have heard rumors of this blasphemous contraption. They call it their great work. The Order is experimenting on people, lethally. I have stopped them for now, but someone called El Rabisu is running things at the House of Wisdom. Any idea about who this Rabisu character could be? I have my suspicions about the great scholar, Fazil Fahim. That fragile old man? The clues I have gathered tell me so. It could be. The House of Wisdom will be hosting a great symposium soon. An informal gathering of scholars. A lecture, refreshments, chatter. Even the great Arib will attend. Go, spy out this puzzle with care. But do not throw your blade at the symposium. We don't want to show our hand just yet. But if Fazil is guilty and alone, then like a viper, strike. But you must be sure. Before I act, I will be sure. ਲਓ ਵੀ ਮਿੱਤਰੋ ਕਿਆ ਬਾਤ ਹੈ ਆਪਾਂ ਨੂੰ ਫੜਾਤਾ ਸ਼ਤਰਮੁਰਗ ਦਾ ਫੰਗ ਕਹਿੰਦਾ ਸ਼ੇਰਾ ਜਾ ਕੇ ਪਟਾਕਾ ਹੀ ਪਾ ਦੇ ਕਹਿੰਦਾ ਭਾਨੀ ਸੈੱਟ ਸਾਲੇ ਨੂੰ ਕਹਿੰਦਾ ਹੁਣ ਆਪਾਂ ਜਾਣਾ ਦਾ ਗ੍ਰੇਟ ਸਿਮੋਸਿਸ ਜਾਂ ਪਤਾ ਨਹੀਂ ਕਿੱਥੇ ਵੀ ਜਾਣਾ ਪਰ ਆਪਾਂ ਜਾਣਾ ਤਾਂ ਹੈਗਾ ਹੁਣ ਜਾਣਾ ਤਾਂ ਪੈਣਾ ਹੀ ਆ ਬਾਈ ਜੀ ਜੇ ਬੰਦਾ ਠੋਕਣਾ ਬਾਈ ਜੀ ਆਪਣੀ ਇੱਕ ਖਾਸੀਅਤ ਹੈ ਆਪਾਂ ਨਾ ਬੰਦਾ ਘਰੇ ਜਾ ਕੇ ਹੀ ਠੋਕਦੇ ਆ ਮਿੱਤਰੋ ਸੋ ਮਿੱਤਰੋ ਥੈਂਕ ਯੂ ਜਿਨ੍ਹਾਂ ਭਰਾਵਾਂ ਨੇ ਵੀ ਯਾਰ ਚੈਨਲ ਨੂੰ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਹੋਰ ਵੀ ਆਪਾਂ ਗੇਮਾਂ ਸੈਸ਼ਨ ਤੋਂ ਬਾਅਦ ਬਸ ਸੈਸ਼ਨ ਦੇ ਰਹਿ ਗਏ 3-4 ਐਪੀਸੋਡ ਹੋਰ ਮੈਂ ਵੀ ਗਲਤੀ ਕਰ ਲਈ ਵਿੱਚ ਗਰੇਨੀ ਜਿਹੀ ਪਾ ਕੇ ਥਾਲੀ ਐਸੀ ਨਕੰਮੀ ਗੇਮ ਯਾਰ ਮੈਨੂੰ ਸਾਲੇ ਬੜਾ ਦਿਮਾਗ ਖਰਾਬ ਕੀਤਾ ਯਾਰ ਉਹਨੇ ਤਾਂ ਮੇਰਾ ਦਿਨ ਹੀ ਖਰਾਬ ਕੀਤਾ ਦਿਨ ਵੀ ਖਰਾਬ ਕੀਤਾ ਨਾ ਉਹ ਕਿਸੇ ਨੇ ਦੇਖੀ ਨਾ ਵਾਸਤਾ ਚਲੋ ਕੋਈ ਗੱਲ ਨਹੀਂ ਬੰਦਾ ਖੇਡ ਹੀ ਸਿੱਖਦਾ ਚੱਲ ਓਏ ਸੋ ਮਿੱਤਰੋ ਹੁਣ ਅਸਲੀ ਪਟਾਕਾ ਦਾ ਪੈਣ ਵਾਲਾ ਆਪਾਂ ਦੁਬਾਰਾ ਆਣੇ ਆ ਪਹਿਲਾਂ ਵੀ ਆਏ ਸੀ ਆਪਾਂ ਦ ਹਾਊਸ ਆਫ ਵਿਜ਼ਡਮ ਇੱਥੇ ਬਾਈ ਜੀ ਮੈਨੂੰ ਫੁੱਲ ਫੀਲਿੰਗ ਹੈ ਕਿ ਕੋਈ ਪਟਾਕਾ ਪੈਣਾ ਅਕਸਰ ਨੂੰ ਉਹਨੇ ਖੰਭ ਦੇ ਕੇ ਤੋਰਿਆ ਬਈ ਖੰਭ ਨੇ ਕੀ ਕਰਨਾ ਨਾ ਨੱਕ 'ਚ ਖਾਜ ਕਰਨੀ ਖੰਭ ਦੇ ਨਾਲ ਤਾਂ ਮੇਰੇ ਵੀਰੋ ਪਟਾਕਾ ਹੀ ਪੈਣਾ ਸੋ ਮੈਂ ਹਥਿਆਰ ਤੁਹਾਨੂੰ ਦਿਖਾ ਦੇਵਾਂ ਹਥਿਆਰ ਆਪਾਂ ਬਲੂ ਡਾਟ ਹੋਰ ਚੀਜ਼ਾਂ ਵੀ ਚੱਕ ਲਈਆਂ ਸੀਗੀਆਂ ਮੈਂ ਕਿਉਂਕਿ ਬਾਈ ਜੀ ਉਹਨਾਂ ਦੀ ਲੋੜ ਸੀਗੀ ਉਹ ਛੋਕਰਾ ਹੀ ਨਹੀਂ ਕੁਛ ਨਹੀਂ ਗਿਆ ਲਓ ਵੀ ਮਿੱਤਰੋ ਆ ਗਏ ਆਪਾਂ ਦਾ ਹਾਊਸ ਆਫ ਵਿਜ਼ਡਮ ਦੇ ਵਿੱਚ ਅਗਲੀ ਸਟੋਰੀ ਲਾਈਨ ਇੱਥੋਂ ਚੱਲੂਗੀ ਹਾਏ ਓਏ ਨਹੀਂ ਇੱਥੇ ਵਿੱਚ ਕਰਨਾ ਕੀ ਹੋਊਗਾ ਸੋਚੋ ਤਾਂ ਸਹੀ ਤੁਸੀਂ ਚੱਲ ਜੋ ਵੀ ਕਰਨਾ ਹੋਵੇ ਦੇਖਦੇ ਆ ਕੀ ਕਰਨਾ ਆ
ਬੇਸਿਕਲੀ ਆਪਾਂ ਇੱਥੇ ਕੋਈ ਲੈਕਚਰ ਜਿਹਾ ਸੁਣਨ ਆਏ ਆ ਤੇ ਉਹ ਆਪਾਂ ਸੁਣ ਕੇ ਜਾਣਾ। ਹਾਂ ਵੀ ਸ਼ੇਰਾ Pardon me. ਆ ਮੈਂ ਕਿਹਾ ਜੀ ਗ੍ਰੇਟ ਸਕੋਲਰ ਦੇ ਲੈਕਚਰ ਦੀ ਮੈਂ ਲੱਭਦਾ ਆ। ਕਹਿੰਦਾ ਫਾਜ਼ਿਲ ਫਹੀਮ ਲੈਕਚਰ ਕਹਿੰਦਾ ਜਲਦੀ ਸ਼ੁਰੂ ਹੋਣ ਵਾਲਾ। ਕਹਿੰਦਾ ਇਨ ਮੀਨ ਟਾਈਮ ਬਾਬੇ ਕਹਿੰਦਾ ਉਨੇ ਚਿਰ 'ਚ ਤੂੰ ਖਾਣਾ ਪੀਣਾ ਛਕ ਲਾ, ਕੋਈ ਫੁਲਕਾ ਸ਼ੁਲਕਾ। ਬਾਬੇ ਉਹਦੇ ਉਹਨਾਂ ਤੇ ਲੱਗੀ ਉਹ ਜਿੰਨਾ ਯਾਰ ਦੇਖਦੇ ਹੁੰਦੇ ਮੈਗਨੀਫਾਈਂਗ ਗਲਾਸ। ਬਾਬੇ ਉਹ ਲੈ ਆ ਗਿਆ ਚੇਤਾ, ਟਾਈਮ ਨਾਲ ਹੀ ਆ ਗਿਆ। ਓ ਸੁਣੋ ਚੱਦਰਿਆ ਇਹਨਾਂ ਦੀਆਂ ਗੱਲਾਂ। ਸੋ ਮਿੱਤਰੋ ਇਹ ਕਿਸੇ ਅਰਬ ਪੋਇਟ ਦੀ ਗੱਲ ਕਰਦੇ ਆ। ਕਹਿੰਦੀ ਉਹ ਕਿੱਥੇ ਆ? ਕਹਿੰਦਾ ਆਊਟਸਾਈਡ ਰਾਉਂਡ ਸਿਟੀ। ਕਹਿੰਦੀ ਬਾਹਰ ਆ ਉਹ ਕਿਤੇ। ਕਹਿੰਦਾ ਗਾਰਡਨ ਦੇ ਵਿੱਚ। ਕਹਿੰਦੀ ਗੁਸ਼ ਗਾਉਂਦੀ ਆ। ਕਹਿੰਦੀ ਨੇਚਰ ਦਾ ਆਨੰਦ ਮਾਣ ਰਹੀ ਆ ਮੇਰੇ ਵੀਰੋ। ਆ ਪਤਾ ਨਹੀਂ ਕੀ ਕਹੀ ਜਾਂਦੀਆਂ। ਇੱਕ ਮੇਰੇ ਸਾਲਿਆਂ ਦੀ ਅੰਗਰੇਜ਼ੀ ਬਹੁਤ ਔਖੀ ਆ ਬਾਬੇ। ਮੈਨੂੰ ਲੱਗਦਾ ਮੇਰੀ ਗੇਮ ਖੇਡ ਕੇ ਆਇਲਟਸ ਹੋ ਜਾਣੀਆਂ। ਫਿਰ ਮੇਰੇ ਬੈਂਡ ਹੋਣੇ ਕਿੱਥੋਂ ਆਇਲਟਸ ਕੇ ਟਸਾਉਂ ਯਾਰ। ਮੈਨੂੰ ਲੱਗਦਾ ਇਹ ਸੁਣਨ ਵਾਲੀ ਚੀਜ਼ ਸੀਗੀ ਜਿਹੜੀ ਮੈਂ ਨਗਾਤੀ। ਹੁਣ ਕੀ ਕਰਾਂ ਸਾਲੇ? ਉੱਠ ਖੜਾ ਸਾਲਿਓ। ਟਾਈਮ ਪਾਸ ਨਹੀਂ ਜੇ ਕਰਨਾ। ਟਾਈਮ ਪਾਸ ਮਿੱਤਰੋ ਕਰਨਾ ਮਾੜੀ ਗੱਲ ਆ। ਟਾਈਮ ਪਾਸ ਨਹੀਂ ਕਰਨਾ ਚਾਹੀਦਾ। ਹੁਣ ਸਾਲਿਓ ਕਿੱਥੇ ਜਾਵਾਂ? ਉਹ ਬਾਬੇ ਕਈ ਮਾਲ ਪੱਤਾ ਖੜਾ। 1 2 3 ਪਹਿਲਾਂ ਆ ਫੜਦਾ ਕੌਣ ਆ? ਇੱਕ 9 ਫਿੰਗਰ ਮੈਨੂੰ ਕਹਿੰਦੀ ਮੇਰਾ ਥੱਪੜ ਮਾਰਨਾ। ਕਹਿੰਦੀ ਮੈਂ ਤੈਨੂੰ ਕਿਹਾ ਸੀ ਤੈਨੂੰ ਲੱਭ ਲੈਣਾ। ਮੈਂ ਕਿਹਾ ਕਿੱਥੇ ਕੀ ਕਰਨ ਆਈ ਆ? ਕਹਿੰਦੀ ਤੈਨੂੰ ਕੁਝ ਦਿਖਾਉਣਾ। ਇਦਾਂ ਦਾ ਕੀ ਦਿਖਾਉਣਾ ਜਿਹੜਾ ਮੈਨੂੰ ਇਹ ਉਧਰ ਨੂੰ ਲੈ ਕੇ ਤੁਰ ਪਈ? ਨਿਹਾਲ ਕਿੱਧਰ ਜਾ ਰਹੇ ਆ ਬੇਟਾ? ਹਮ I have been here before. ਮੈਂ ਕਿਹਾ ਮੈਂ ਕਹਿੰਦੀ ਆ ਦੇ ਇੱਥੇ ਦੇਖ। ਕਹਿੰਦੀ ਮੈਂ ਕਿਹਾ ਇੱਥੇ ਆਇਆ ਮੂਸੇ ਦਾ ਆਫਿਸ ਆ। Have you been sneaking in there? ਨਹੀਂ ਸਾਲੀਏ ਕਰਾਂ ਕਿਆ ਮੈਂ ਹੁਣ? ਆ ਤਾਂ ਮੈਂ ਤਾਂ ਪਹਿਲਾਂ ਚਿੱਤਰਕਾਰੀਆਂ ਦੇਖ ਹਟਿਆ। ਬਾਬੇ ਕੋਈ ਅਹਿਮਦ ਤੇ ਉਹਦੇ ਭਰਾ ਦੀ ਚਿੱਤਰਕਾਰੀ ਦੀ ਗੱਲ ਕਰਦੀ ਕਿ ਕੋਈ ਮਸ਼ੀਨ ਬਣਾਉਣ ਲੱਗੇ ਹੋ। ਆ ਸਾਲੇ ਮਸ਼ੀਨ ਮੈਨੂੰ ਨਹੀਂ ਹਜੇ ਤੱਕ ਸਮਝ ਲੱਗੀ ਵੀ ਕਾਹਦੀ ਬਣਾਉਂਦੇ ਆ। ਮੈਨੂੰ ਲੱਗਦਾ ਇੱਥੇ ਸਾਰੀਆਂ ਇਹੀ ਦਿਖਾ ਲੈਣਾ ਇਹ ਸਾਲੀ ਚੋਰੀ ਦਣੀ ਇਹਦੇ ਅੰਦਰ ਚ ਵੜ ਗਈ ਹੋਣੀ ਆ ਮੂਸੇ ਦੇ। ਲੈ ਕਹਿੰਦੀ ਮੇਰੀ ਰੀੜ ਦੀ ਹੱਡੀ ਚ ਇਹਨੇ ਖਾਜ ਕਰਤੀ। ਕਹਿੰਦੀ ਆ ਕੀ ਬਣਾਇਆ ਆ ਇਹਨੇ? ਬਾਬੇ ਸਾਲੀ ਕਾਹਦੀ ਮਸ਼ੀਨ ਹੋਊਗੀ ਯਾਰ? ਮੇਬੀ ਇਹੀ ਗੱਲਾਂ ਕਰਦੇ ਆ। ਕਹਿੰਦੀ ਮੇਬੀ ਨਹੀਂ ਸਾਲਿਆਂ ਨੇ ਏਲੀਅਨ ਊਲੀਅਨ ਮੰਗਾਉਣਾ ਹੋਵੇ। ਜਾਦੂ ਉਹ ਵਾਲਾ ਕੁਛ ਵੀ ਹੋ ਸਕਦਾ ਯਾਰ। ਹੋਰ ਕਿੱਥੇ ਆ ਪੇਂਟਿੰਗ? ਇੱਕ ਤਾਂ ਪੇਂਟਿੰਗ ਆ ਪਈ ਆ। ਮੇਬੀ ਖੀਰਲੀ ਹੋਵੇ ਇਹ। ਮੈਂ ਮੜ ਜਾ ਤਸਲਾ ਰੋਟੀ ਖਾ ਲਵਾਂ ਮੜ ਜੀ। ਆਈ ਦਿਖਾਣ ਸੀ ਸਾਲੀ ਦੇਖਣਾ ਸਾਰਾ ਕੁਝ ਮੈਨੂੰ ਪੈ ਰਿਹਾ। ਹੋਰ ਕਿਆ ਰਹਿ ਗਿਆ ਸਾਲੀਏ? ਬਾਬੇ ਕੁਛ ਨਾ ਕੁਛ ਤਾਂ ਹੋਰ ਪਿਆ ਹੋਣਾ ਇੱਥੇ। ਐ ਬਾਂਦਰੀ ਜਹੀ ਬਾਬੇ ਲੈ ਕੇ ਆ ਪਾਈ ਆ ਤੇ ਸਾਲੀ ਆਲਾ ਦੁਆਲਾ ਮੈਨੂੰ ਦੇਖਣਾ ਪੈ ਰਿਹਾ। ਅੱਛਾ ਇੱਕ ਆ ਕਹਿੰਦੀ ਆ ਤੇਰੇ ਸੁਪਨਿਆਂ ਵਾਲਾ ਜੇ ਇਹਨਾਂ ਨਹੀਂ ਹੈ ਤਾਂ ਕੁਝ ਹੋਰ ਹੀ ਆ। ਸਾਲੇ ਐ ਕਰਕੇ ਦੇ ਦੋ ਸਾਲੇ। ਸਿੱਧੇ ਖੜ ਕੇ ਦੇਖ ਲਓ। ਸਿੱਧੇ ਖੜ ਕੇ ਵੀ ਉਦਾਂ ਦੀ ਦਿਖੀ ਜਾਣੀ ਆ। ਬਾਬੇ ਮੈਨੂੰ ਲੱਗਦਾ ਨਾ ਜਿਹੜੇ ਸਾਲੇ ਆਰਡਰ ਵਾਲੇ ਆ ਉਹ ਜਿਹੜੇ ਸੋਨੇ ਦੇ ਮਖੌਟੇ ਜਿਹੇ ਵਾਲੇ ਆ ਉਹ ਕੁਛ ਕਰਦੇ ਪਏ ਆ। ਸਾਲੇ ਕੀ ਹੱਡ ਪਿੰਜਰ ਜਿਹਾ ਬਣਾ ਕੇ ਕੀ ਕਰਦੇ ਹੋਊਗੇ? ਇੱਕ ਪੇਂਟਿੰਗ ਰਹਿ ਗਈ ਹੁਣ ਉਹ ਵੱਡੀ ਵਾਲੀ। Oh, ਸੁਣੋ। This. I have seen this one before. Is this what you wanted to show me? Yes. It reminded me of that object we found at the palace. What is it? A drawing from an ancient book. There is something you are not telling me. You do not want to know what happens behind closed doors. Why? Because you do not know either? Because, as Derwish says, sometimes it is better not to know the truth behind the things we must do. The truth, Basim, is that everything is here in front of you. But you refuse to look at it. This is about you. It has always been about you, ever since that night. I took an oath, Nihal, to leave my old life behind and walk this path of shadows.
and maybe someday you will find the light. But until then, I will walk behind you every step of the way to remind you not to forget who you are. Is that a threat? I do not know. ਨਹੀਂ ਇਹ ਸਾਲੇ ਕਿਹੜੀਆਂ ਚੱਕਰਾਂ 'ਚ ਪੈ ਗਏ, ਕਿਹੜੀਆਂ ਗੱਲਾਂ 'ਚ ਪੈ ਗਏ। ਹੁਣ ਕਹਿੰਦੇ ਦਾ ਪੋਇਟ ਅਰੀਬ ਇਜ਼ ਰੈਸਟਿੰਗ ਇਨ ਦਾ ਈਸਟਰਨ ਆਊਟਰ ਯਾਰਡ। ਫਿਰ ਸਾਲੇ ਉਹ ਮੈਨੂੰ ਕਿੱਦਾਂ ਪਤਾ ਲੱਗੂ ਕਿਹੜਾ ਈਸਟਰਨ ਹੈ ਤੇ ਕਿਹੜਾ ਵੈਸਟਰਨ ਹੈ। ਮੈਂ ਮੜ ਜਾ ਪਰ ਇਹੋ ਜਿਹਾ ਬਾਂਦਰੀ ਜੀ ਮੇਰਾ ਟਾਈਮ ਵੇਸਟ ਕਰਤਾ। ਈਸਟਰਨ ਈਸਟ ਵੈਸਟ ਕਿੱਥੇ ਯਾਰ ਮੇਰੇ ਤਾਂ ਮੈਪ ਤੇ ਉਹਦੇ ਅੱਛਾ ਇੱਧਰਲੇ ਪਾਸੇ ਵੈਸਟ ਹੈ, ਇੱਧਰਲੇ ਪਾਸੇ ਨਾਰਥ, ਇੱਧਰਲੇ ਪਾਸੇ ਈਸਟ ਹੈ, ਇੱਧਰਲੇ ਪਾਸੇ ਹੋਊ ਕਿਤੇ ਉਹ ਖੜੀ ਪੋਇਟ ਆਰਬੀ ਖੜੀ ਜਾਂ ਖੜਾ I can use my weapon. ਇੱਕ ਮਿੰਟ ਉੜ ਕੇ ਦੇਖਾਂ ਮੜ ਜਾ। ਉਹ ਕਿੱਥੇ ਹੋਊਗੀ ਲੱਭ ਜਾ ਗੁਰੂਆ। ਇੱਧਰਲੇ ਪਾਸੇ ਉੜ ਕੇ ਦੇਖਦਾ ਉਹ ਖੜੀ ਆ ਕਹਿੰਦੇ ਈਸਟਰਨ ਆਊਟਰ ਕੋਰਟ ਯਾਰਡ ਦੇ ਵਿੱਚ। ਪਤਾ ਨਹੀਂ ਮੈਂ ਈਸਟ ਵੱਲ ਜਾਣਾ। I can use my weapons again if ਹੈਗਾ needed. ਇੱਧਰ ਕੋਈ ਸਾਲੀ ਬੰਦਰੀਆ ਜੀ ਪਤਾ ਨਹੀਂ ਕਿੱਥੇ ਖੜੀ ਹੋਵੇ। ਉਹੀ ਆ ਉਹ ਸਾਲੀ ਨਹੀਂ ਸਾਲਾ ਆ, ਇਹ ਤਾਂ ਪਾਪਾ ਜੀ ਖੜੇ ਨੇ। There is that poet the bid loves, whose work keeps turning up in unexpected places. Spirit of the sand. ਪਾਪੇ ਗਾਉਂਦੀ ਆ ਕੁਛ। Pilot of desert ships. ਓਹੋ ਅਰਸ਼ਾਦ Distant lands bring to our ears. ਕਹਿੰਦੀ ਸਪਿਰਿਟ ਆਫ ਫਰੋਮ ਦੀ ਵਿੰਡ ਟੱਚ ਲਿਪਸ ਦਾ ਮਿਰਾਜੀ ਸੌਂਗ ਕਿਸ ਦਾ ਐਟ ਗ੍ਰਿਪਸ। The kiss. ਇਹ ਕਿਹੜੀ ਸ਼ਾਇਰੀ ਭੈਣ ਜੀ ਕਰਨ ਡਏ ਜੀ ਤੁਸੀਂ? ਓਏ ਬੰਦਾ ਕਿ ਜਨਾਨੀ ਆ ਪਤਾ ਨਹੀਂ ਕੀ ਆ। Yes. Symmetry of sky and sea, but only in thine eye do these two planes meet. You have read my work. ਪਤਾ ਨਹੀਂ ਸਾਲਾ ਕੀ ਕਹੀ ਜਾਂਦਾ ਉਹਨੂੰ। A lover of poetry, ਕਹਿੰਦਾ ਮੈਂ nothing ਜੀ more. ਪੋਇਟਰੀ ਦਾ ਆਸ਼ਕ। And of order, or should I say Chaos. chaos. I know only one living poet who loves chaos that much. Ali ibn Muhammad. ਬਾਬੇ ਇਲਬੀ ਮੁਹੰਮਦ ਦਾ ਨਾਮ ਫੇਰਾ ਜਿਹਨੂੰ ਆਪਾਂ ਬਾਈ ਜੀ ਦਾ ਆਪਾਂ ਭੋਬਾ ਪਾੜਿਆ The ਸੀਗਾ। rivalry between you two is legendary. It enhances the craft. ਯਾਰ ਇਹ ਕੋਈ ਸੁਣਨ ਵਾਲੀ ਗੱਲ ਹੈ You ਨਹੀਂ are ਆਪਣੇ most ਬੋਰਿੰਗ ਆ। diplomatic. But I would rather seek inspiration among these lovely blooms. ਇਹ ਵੀ ਸਾਲੇ ਬੜੇ ਪੰਗੇ ਆ। ਓਏ ਤੁਹਾਡੀ ਨੂੰ ਬਲਰ ਹੋ ਗਿਆ ਭਰਾਵਾ। ਬੈਕ ਟੂ ਫੋਕਸ ਆ ਜਾ। ਸ਼ੁਕਰ ਆ ਭਰਾਵਾ ਬੈਕ ਟੂ ਫੋਕਸ ਆ। ਕਹਿੰਦੇ ਮਿੰਗਲ ਵਿਦ ਦਾ ਕਰਾਊਡ ਔਨ ਦਾ ਗੋਲਡ ਫਰਾਵਰ। ਇਹ ਮੇਰੇ ਸਾਲੇ ਦੇ ਕੀ ਕਹੀ ਜਾਂਦੇ ਹੁਣ ਮਿੰਗਲ ਜਿੰਗਲ ਸਾਲੇ ਉਹ ਕ੍ਰਿਸਮਸ ਚੱਲਦੀ ਹੋਵੇ। ਚੱਲ ਉੱਥੇ ਜਾਣਾ ਬਾਬੇ ਲੋ ਯਾਰ ਮੈਨੂੰ ਸਾਲਾ ਗੁੱਸਾ ਆਈ ਜਾਂਦਾ। ਇਹ ਚੱਕਰ ਕੀ ਆ? ਉਹ ਜਿਹੜਾ ਪੋਇਟ ਸੀ ਉਹ ਵੀ ਸਾਲਾ ਐਡੀ ਕੋਈ ਖਾਸ ਗੱਲ ਕਹਿ ਕੇ ਨਹੀਂ ਗਿਆ। ਵਸੀਮ ਤੇਰੇ ਲਾਗਾ ਲੱਗਾ ਆ ਸਾਲਿਆ ਤੇਜ਼ ਭੱਜਦਾ ਯਾਰ। ਮੇਰਾ ਇੱਕ ਕੰਟਰੋਲਰ ਬੜਾ ਸ਼ੈਟ ਆ ਖਰੇ ਤਾਂ ਮੈਨੂੰ ਇਹ ਚਲਾਉਣਾ ਨਹੀਂ ਆਉਂਦਾ ਸਿੱਧੀ ਜੀ ਗੱਲ। ਉਹ ਸਾਲਿਓ ਕਿੱਥੇ ਜਾਣਾ ਤੁਹਾਡੀ ਮਾਂ ਨੂੰ। ਚੱਕ ਲਓ ਹੋ ਗਿਆ ਕੰਮ ਭਸਣਾ ਭੂਸ। ਉਧਰ ਨੂੰ ਚੱਲਦੇ ਆ। The translator. ਆ ਦੇ ਆ ਕੌਣ ਆ? Is he still Hunain? You should ਉਹ not ਬਾਬੇ be ਜਿਹਨੂੰ ਆਪਾਂ ਛੜਾਇਆ ਸੀਗਾ ਕਹਿੰਦਾ ਮੈਂ ਨਰਵਸ ਆ। ਕਹਿੰਦਾ ਪਰ ਮੈਂ ਆਪਣੀਆਂ ਬੁੱਕਾਂ ਤੋਂ ਜ਼ਿਆਦਾ ਚਿਰ ਦੂਰ ਨਹੀਂ ਰਹਿ ਸਕਦਾ। My books. I guess we must always do our duty. Wada'an. ਬਸ ਉਹ ਉਹਦੇ ਵੀ ਸਿਰ ਤੇ ਆ ਉਹਨੂੰ ਕੁਝ ਪੁੱਛਦੇ ਯਾਰ। ਹੁਣ ਮਿੰਗਲ ਦਾ ਗਰਾਊਂਡ ਫਲੋਰ ਭਾਈ ਕੌਣ ਹੈ? ਕਹਿੰਦਾ ਲੈਕਚਰ ਜੇਤੀ ਸ਼ੁਰੂ ਹੋਣ ਵਾਲਾ। ਕਹਿੰਦਾ ਅਦਰ ਗੈਸਟ ਗੋਂਗ ਸਮਨ ਯੂ। ਓਏ ਸਾਲਾ The lecture will begin soon. Please, amuse yourself with the other guests until the gong summons you. Pardon me. ਉਹ ਸਾਲਾ ਪਰੜਨਮੀ ਕਰੀ ਜਾਂਦਾ ਇਹਦੀ ਮਾਂ ਨੂੰ ਇਹਦੀ ਨੂੰ। The other guests until the gong summons you. ਉਹ ਅੱਛਾ ਇੱਕ ਸਾਲਾ ਵਸੀਮ ਨਹੀਂ ਭੱਜਦਾ। ਅੱਛਾ ਇੱਕ ਆ ਵੀ ਖੜਾ ਹਜੇ ਇੱਥੇ। ਤੂੰ ਕੌਣ ਆ? One of them. Sayyidi, I am honored to make your acquaintance.
Good to see more ਕਹਿੰਦਾ young people enjoying ਵਧੀਆ ਲੱਗਦਾ house ਮੈਨੂੰ of ਹਾਊਸ ਆਫ wisdom. ਵਿਜ਼ਡਮ ਦੇ ਵਿੱਚ ਕਹਿੰਦਾ ਨਵੇਂ ਮੁੰਡੇ ਆ ਰਹੇ ਆ ਮੈਂ ਕਿਹਾ ਤੂੰ ਗ੍ਰੇਟ ਸਕਾਲਰ ਆ ਤੂੰ ਲੈਕਚਰ ਦੇਣਾ ਕਹਿੰਦਾ ਸਾਲਿਆ ਉਹ ਵੇਸਟ ਨਾ ਕਰ ਟਾਈਮ ਉਹਦੇ ਤੇ ਕਹਿੰਦਾ ਉਹਦੇ ਨਾਲੋਂ ਵਧੀਆ ਤਾਂ ਮੈਂ ਮਾਲ ਲਿਖੀ ਬੈਠਾ ਕਹਿੰਦਾ ਮੇਰਾ ਪੜ੍ਹ Books instead. ਮੈਂ ਕਿਹਾ ਕਿਹੜੇ ਟੌਪਿਕ ਤੇ ਕਹਿੰਦਾ ਮੈਂ ਤਾਂ ਕਹਿੰਦਾ ਸਨ ਦਾ ਇਲੈਕਟ੍ਰੋਬਿਲ ਤਾਰਿਆਂ ਕਹਿੰਦਾ ਸਾਰੀ ਪ੍ਰਿਥਵੀ ਤੇ ਲਿਖ ਸਿਟਿਆ ਮੈਂ ਤਾਂ Of the earth. Fascinating, Sayyidi. ਮੈਂ ਕਿਹਾ ਕੋਈ ਨਹੀਂ ਤੇਰਾ ਕੰਮ ਛੇਤੀ ਪੜਾਂਗੇ ਫੇਅਰਵੈਲ Sounds like the lecture is about to begin. ਲੈ ਇਹਨੂੰ ਲੱਗ ਗਿਆ ਪਤਾ ਕਹਿੰਦਾ ਲੈਕਚਰ ਛੇਤੀ ਹੁਣ ਸ਼ੁਰੂ ਹੋਣ ਵਾਲਾ ਉਹ ਖੜਾ ਬੰਦਰੀ ਜਾ ਇਹਦੀ ਮਾਂ ਨੂੰ ਇਹਦੇ ਕੋਲ ਤਾਂ ਮੈਂ ਪਹਿਲਾਂ ਵੀ ਆ ਕੇ ਗਿਆ ਸੀਗਾ ਤੈਨੂੰ ਉਦੋਂ ਨਹੀਂ ਪਤਾ ਲੱਗਾ ਮੈਂ ਕਿਹਾ ਪਾਰਡਨ ਵੀ ਮੈਂ ਕਿਹਾ ਲੈਕਚਰ ਕਦੋਂ ਸ਼ੁਰੂ ਹੋਣਾ ਫਾਜ਼ਿਲ ਫਹਿਮ ਦਾ Indeed it is. Head inside if you please. ਕਹਿੰਦਾ ਹੈਡ ਇਨਸਾਈਡ ਓਏ ਚੱਲ ਪਿਆ ਲੈਕਚਰ Welcome, one and all, to the House of Wisdom, center of learning in Baghdad, indeed, of the entire world. I am Fazil Fahim al-Kimsa, first scholar of the House of Wisdom, wisest of the wise. Today, I will shock you with what may sound like outrageous blasphemies. Do not fear, good people. Though I am old, my mind remains sharp as steel. Today I speak of mysteries, of creatures from the antediluvian age. Do not the ancient prophets tell us about giants from before the flood who forsook Allah and worshipped false idols? Is it not possible these giants built marvels, works of wondrous power, now lost to us? Zahra and Hassan are both dead, slain by an assassin's blade. They're dead. Sayyidi, I urge you to hide until it's safe. Apologies, people, but our lecture has concluded. Please, feel free to explore the House of Wisdom's many fine chambers. You call yourself the great scholar, Fazil. You who burn books and hope the smoke will hide your crimes. How many did you sacrifice in your search for knowledge? How many did you use, damage, and discard in the name of discovery? Now you hide within the House of Wisdom, the house you led astray. But I will find you. And I will exact justice for every soul you savaged for your great work. ਓ ਲਓ ਵੀ ਮਿੱਤਰੋ ਉਹ ਲੈ ਕੇ ਕਚੀਚੀਆਂ ਪੂਰੀਆਂ ਕਹਿੰਦੇ ਅਸੈਸੀਨੇਟ ਫਜ਼ਿਲ ਦਾ ਗ੍ਰੇਟ ਸਕਾਲਰ ਉਹ ਇਹਨੂੰ ਗ੍ਰੇਟ ਕਹਿੰਦਾ ਕੌਣ ਆ ਬਾਬਿਓ ਇਹਦਾ ਤਾਂ ਬਸ ਹੁਣ ਭੋਬਾ ਪਾਟਣ ਵਾਲਾ ਹੀ ਹੋ ਗਿਆ ਤਾਂ ਕਹਿੰਦੇ ਦਾ ਲੀਡਰ ਆਫ ਆਰਡਰ ਅਬੈਸਿਆ ਗੋਜ਼ ਬਾਈ ਨੇਮ ਅਲ ਰਬੀਸੂ ਫॉर ਕਹਿੰਦੇ ਮੈਟ ਫॉर ਡੀਮਨ ਨਾਓ ਹੀ ਸਟੈਂਡ ਰਿਵੀਲ ਫਜ਼ਲ ਪਤਾ ਨਹੀਂ ਯਾਰ ਕੀ ਜਾਣੀ ਕਿ ਬਾਲੇ ਗੰਦੇ ਕੰਮ ਕਰਦਾ ਬਾਈ ਜੀ ਇਹ ਆਪਣੇ ਐਕਸਪੈਰੀਮੈਂਟਾਂ ਦੇ ਚੱਕਰਾਂ 'ਚ ਬਾਈ ਜੀ ਬੰਦਿਆਂ ਦਾ ਭੋਬਾ ਪਾੜ ਦਿੰਦਾ ਬਾਈ ਜੀ ਬੰਦਿਆਂ ਨੂੰ ਮਾਰ ਦਿੰਦਾ It is true. ਬਸ ਫਿਰ ਹੁਣ ਇਹਨੂੰ ਲੱਗ ਜਾਣਾ ਪਤਾ ਹੁਣ ਮੈਂ ਬਾਬੇ ਉਹ ਲੱਭਣਾ ਆ ਕਿ ਇਹ ਗਿਆ ਕਿੱਥੇ ਲੁੱਕ ਫॉर ਵੇਅਰ ਹੀ ਬੈਂਟ ਇਹਦੀ ਭੈਣ ਨੂੰ ਲੈਕਚਰ ਦਿੰਦਾ ਹੀ ਭੱਜ ਗਿਆ ਬਾਬੇ ਕਿਉਂਕਿ ਇਹਨੂੰ ਪਤਾ ਲੱਗਿਆ ਕਿ ਅਸੈਸਨ ਨੇ 2-3 ਜਾਣੇ ਦਾ ਭੋਬਾ ਪਾੜਤਾ ਵਾਹ ਪੋਇਟ ਫੇਰ ਆ ਗਿਆ ਦੱਸੋ ਸਾਲਿਓ ਅੱਛਾ ਇਹਨਾਂ ਦੀ ਗੱਲ ਸੁਣਨੀ ਸਾਲਿਆਂ ਦੀ ਅੱਛਾ ਮੈਂ ਬਹਿ ਕੇ ਸੁਣਦਾ ਬਾਈ ਜੀ ਖੜੇ ਹੋ ਕੇ ਮੈਨੂੰ ਸੁਣਦਾ ਨਹੀਂ ਬਹਿ ਜਾ ਸਾਲਿਆ You look like somebody about to get his skull drilled. How Forget I mentioned it. ਬਾਬੇ 3 ਜਾਣੇ ਇਕੱਠੇ ਹੋ ਗਏ ਸਾਲੇ ਇਹ ਉਹਦੇ ਅਗੇਂਸਟ ਲੱਗਦੇ ਮੈਨੂੰ ਲੱਗਦਾ ਜਾਂ ਇਹ ਚੰਗੇ ਬੰਦੇ ਉਹ ਮਾੜਾ ਬੰਦਾ Diluvian creatures. ਸੁਣ ਲੈਣ ਦੋ ਮੈਨੂੰ He's an absolute disgrace. But where did he run off ਉਹ ਕਹਿੰਦੇ to? ਕਿੱਥੇ ਭੱਜ ਗਿਆ Rumors of ਕਹਿੰਦੇ ਹਿਡਨ ਪੈਸੇਜ ਹੈ ਇੱਕ ਹਾਊਸ ਆਫ ਵਿਜ਼ਡਮ ਦੇ ਥੱਲੇ ਕਹਿੰਦੀ ਕਿੱਲਾ ਤਾਂ ਉੱਥੇ ਲੁਕ ਗਿਆ I have heard the rooftop gardener mention these places. Yes. What a colorful detail to include ਬਾਬੇ in ਥੱਲੇ my ਜਾ ਕੇ book. ਲੁਕ ਗਿਆ ਸੁਰੰਗ ਦੇ ਵਿੱਚ ਦਾ ਸਕਾਲਰ ਸੀਕ੍ਰੇਟ ਟਨਲ ਆ ਉਹਦੀ Chased by delusions of deities who want him ਬਾਬੇ dead. ਅਸੈਸਨ ਸਾਰਾ ਕੁਝ ਸੁਣੀ ਜਾਂਦਾ ਚੱਕ ਲਓ ਹੋ ਗਿਆ ਕੰਮ ਹੁਣ ਦੇਖਿਓ ਇਨਕਿਦੂ ਪਹਿਲਾਂ ਮੈਂ ਇਨਕਿਦੂ ਨੂੰ ਸੱਦਾਂ ਮੈਂ ਕਹਿੰਦਾ ਇਨਕਿਦੂ ਨੂੰ ਵੀ ਸੱਦੇ ਹੀ ਲੈਣਾ ਦਾ ਗਾਰਡਨਰ ਔਨ ਦਾ ਰੂਫ ਮਾਈਟ ਹੈਵ ਬੇਸਮੈਂਟ ਐਕਸੈਸ ਓ ਮਾਈ ਗॉड ਬਾਬੇ ਔਰ ਰਹੀ
ਅੱਛਾ ਬਾਬੇ ਜਿਹੜਾ ਉੱਪਰ ਗਾਰਡਨਰ ਆ ਨਾ ਉਹਦੇ ਕੋਲ ਚਾਬੀ ਆ ਮੇਰੇ ਸਾਲੇ ਦੇ ਕੋਲ। ਆ ਕਿਆ ਭਾਈ ਸਾਹਿਬ ਕਰੀ ਜਾ ਰਹੇ ਹੋ ਤੁਸੀਂ? ਬਾਬੇ ਕੰਮ ਜ਼ਿਆਦਾ ਹੀ ਨਹੀਂ ਹੋ ਗਿਆ। ਉਹ ਕੌਣ ਖੜਾ ਆ? ਮਿੱਤਰੋ ਗੇਮ ਅੱਗੇ ਤੋਂ ਅੱਗੇ ਹੋਰ ਹੀ ਘਸਮੰਡ ਠਾਲੀ ਜਾ ਰਹੀ ਹੈ। ਇਹਦੇ ਕੋਲ ਕੀ? ਇਹਦੇ ਕੋਲ ਬਾਅਦ ਚ ਆਉਣਾ, ਪਹਿਲਾਂ ਮੈਂ ਪਿਛਲੇ ਕੋ ਜਾ ਕੇ ਆਉਣਾ। ਹਾਂਜੀ ਚਾਚਾ ਜੀ। Gatekeeper, let me pass. Those who came before are... What are you talking about? Those who came before ਇਹ ਕੀ ਪੁੱਛਣ ਡਿਆ? Let me ਅਲੀ get ਬਾਬਾ back to- 40 ਚੋਰ ਖੁੱਲ ਜਾ ਸਿਮ ਸਿਮ। I've lost Fossil's greatest work. ਬਾਬੇ ਲੈ ਯਾਰ ਇਹ ਤਾਂ ਜਾਣ ਕੇ ਕੰਮ ਚੰਗਾ ਵੱਡਾ ਹੀ ਕਰੂਗੇ ਮੈਂ ਤਾਂ ਕਹਿਣਾ। ਹਾਂ ਓਏ Pardon me, but I heard ਮੈਂ ਕਿਹਾ ਰੂਮਰ ਸੁਣਿਆ ਮੈਂ ਹਿਡਨ ਬੇਸਮੈਂਟ ਦੇ। the House of Wisdom. A secret basement. ਕਹਿੰਦਾ ਨਾ ਨਾ ਕਹਿੰਦਾ ਤੂੰ ਤਾਂ ਮਜ਼ਾਕ ਕਰਦਾ। ਮੈਂ ਕਿਹਾ ਸਾਲਿਆ ਸੱਚੀ ਬਿਲਡਿੰਗ ਦੇ ਥੱਲੇ ਇੱਕ ਬੇਸਮੈਂਟ A ਆ। large building must have basements and cellars to store books and inks. I'm aware of no such location on these premises. Perhaps a little token of my appreciation will jog your memory. Most generous. Murders, mayhem, and bonfires. It's time for me to depart the House of Wisdom. Father has a fine carpet shop in Samara. He always wanted me to take up the family trade. A wise choice. Now, about any hidden cellars. Oh, yes, of course, forgive me. Now that you mention it, there is a basement hatch in the northwest courtyard. Thank you. ਲੈ ਵੀ ਮਿੱਤਰਾ access to the basement in the western outer courtyard ਥੋੜੀ ਭੈਣ ਨੂੰ। ਬਾਬੇ ਆ ਤਾਂ ਚੰਗਾ ਮਾਲ ਤਕੜਾ ਹੀ ਹੋ ਗਿਆ। ਪਹਿਲਾਂ ਤਾਂ ਮੈਂ ਕੋਠੇ ਚੜ੍ਹ ਕੇ ਚਾਬੀ ਲੈ ਕੇ ਆਉਣਾ। ਬਾਬੇ ਬੇਸਮੈਂਟ ਤੇ ਖੁੱਲੂ ਤਾਂ ਹੀ ਮੈਨੂੰ ਹੁਣ ਉੱਪਰ ਜਾਂਦੇ ਨੂੰ ਕੋਈ ਕਹੂਗਾ ਤਾਂ ਨਾ ਕੁਛ। Looks clear. I can use my weapons again if needed. ਚੱਕ ਹੋਏ ਇੱਥੇ ਆਪਾਂ ਵੈਪਨ ਵੀ ਆਪਣੇ ਯੂਜ਼ ਕਰ ਸਕਦੇ ਹਾਂ। ਬਾਬੇ ਉੱਪਰ ਮੈਨੂੰ ਪੱਕਾ ਪਤਾ ਕਿ ਲੜਾਈ ਹੋਊਗੀ। ਲੜਾਈ ਤੋਂ ਬਿਨਾਂ ਤਾਂ ਕੁਛ ਗੱਲ ਬਣਨੀ ਨਹੀਂ। ਤੁਹਾਡੀ ਭੈਣ ਨੂੰ ਕਿੰਨੇ ਜਣੇ ਖੜੇ ਆ। ਓਏ ਦੀ ਭੈਣ ਨੂੰ ਮੋਟਾ ਵੀ ਖੜਾ। ਯਾਰ ਮੋਟਿਆ ਤੈਨੂੰ ਕੀ ਲੋੜ ਹੈ ਇਹਨਾਂ ਦੀ ਸੈਨਾ 'ਚ ਭਰਤੀ ਹੋਣ ਦੀ? ਚੱਕ ਸਾਲਿਆ ਬਾਈ ਜੀ ਮੋਟਾ ਮਾਰ ਰਿਹਾ ਤਾਂ ਆਪਾਂ ਜੰਗ ਜਿੱਤ ਲਈ। ਓਏ ਨਹੀਂ ਓਏ ਚੇਂਜ ਕਰ ਥੋੜਾ। ਉਹ ਤੇਰੀ ਭੈਣ ਨੂੰ ਮੇਰਾ ਚੱਕੂ ਖਰਾਬ ਕਰਾਤਾ ਸਾਲੇ ਨੇ। ਕਿਤੇ ਬਾਹਰ ਹੀ ਧੱਕਤਾ ਚੱਕੂ। ਚੱਲ ਕੋਈ ਨਹੀਂ ਆਪਾਂ ਮਿੱਤਰੋ ਜਾ ਕੇ ਚਾਬੀ ਲੈ ਕੇ ਆਉਨੇ ਆ। ਲੜਾਈ ਲੜੂਈ ਦਾ ਬੜਾ ਨਹੀਂ ਲੰਡ ਦਾ ਫਾਇਦਾ ਤੁਸੀਂ ਮੈਨੂੰ ਦੱਸੋ ਯਾਰ। ਲੰਡ ਦਾ ਕੋਈ ਫਾਇਦਾ ਨਹੀਂ। ਨੋ ਫਾਇਦਾ, ਜ਼ੀਰੋ ਫਾਇਦਾ। ਆ ਬਸੀਮ ਭੱਜਦਾ ਨਹੀਂ ਤੇ ਸਾਲੇ ਦੇ ਗੋਡੇ ਟੁੱਟੇ ਉਹਦੇ ਹਰਾਮ ਦੇ। ਨਹੀਂ ਉਹਨੂੰ ਮੈਂ ਮਾਰ ਕੇ ਵੀ ਵੈਸੇ ਤਾਂ ਚੋਰੀ ਕਰ ਸਕਦਾ। ਉਹ ਦੇ ਉਹ ਖੜਾ। ਯਾਰ ਨਹੀਂ ਤੁਸੀਂ ਲੜਨਾ ਜ਼ਰੂਰ ਆ ਸਾਲਿਓ ਮੇਰੇ ਨਾਲ। ਓਏ ਬਾਬੇ ਮੈਂ ਕਿੰਨੇ ਦਿਨ ਹੋ ਗਏ ਲੜਿਆ ਵੀ ਨਹੀਂ। ਚੱਕ ਸਾਲਿਆ। ਓਏ ਲੈ ਇਹ ਤਾਂ ਸਾਲੇ ਟੁੱਟ ਪੈਂਦੇ ਆ। ਚੱਕ ਸਾਲਿਓ ਹੁਣ ਖਾਉਂਗੇ ਖਰਬੂਜਾ। ਨਹੀਂ ਹੁਣ ਆ ਗਿਆ ਨਜ਼ਾਰਾ ਤੁਹਾਨੂੰ। ਚੱਕ ਸਾਲਿਆ ਤੂੰ ਵੀ। ਓਏ ਚਾਬੀ ਦੇ ਸਾਲਿਆ। ਚਾਬੀ ਆਪਾਂ ਖੋਹ ਲਈ ਆ। ਹੁਣ ਕਹਿੰਦੇ ਇਹ ਡ੍ਰੌਪ ਔਨ ਡਿਸਟਰੌਟ ਲਾਇਬ੍ਰੇਰੀ। ਵੇਅਰ ਦਾ ਫੱਕ ਇਜ਼ ਦੈਟ ਲਾਇਬ੍ਰੇਰੀਅਨ? ਚੱਲ ਮਾਰ ਚੋਬਰਾ ਛਾਲ। ਓਏ ਡਰਨਾ ਮੁੰਡੇ ਐਵੇਂ ਅੱਜ ਘਬਰੇ ਹੀ ਆ ਬੈਠੇ ਆ। ਹੈ ਮੁੰਡੇ ਕਦਾਂ ਪੈਂਦਾ ਪਟਾਕਾ ਕਿ ਨਹੀਂ? ਕਿਸੇ ਨੇ ਸੈਸ਼ਨ ਬਣਨਾ ਤਾਂ ਦੱਸ ਦੋ। ਟ੍ਰੇਨਿੰਗ ਫ੍ਰੀ ਆ। ਚਲੋ ਜੀ ਇੱਥੇ ਆਪਾਂ ਵੈਪਨ ਆਪਣੇ ਯੂਜ਼ ਨਹੀਂ ਕਰ ਸਕਦੇ। ਉਹ ਸਾਲਿਆ ਸਿੱਧਾ ਹੋ ਕੇ ਤੁਰ ਪਈ। ਯਾਰ ਭੱਜਦਾ ਬਹੁਤ ਹੌਲੀ। ਇਹਦਾ ਜੇ ਸਟੈਮਿਨਾ ਮਰ ਗਿਆ ਉਹ ਸਾਲੇ ਦਾ। ਲੈ ਉਹ ਭਰਾਵਾ ਇਹਦੇ ਨਾਲੋਂ ਤੇਜ਼ ਤਾਂ ਸਾਲਿਆ। ਹੁਣ ਮੈਂ ਕੀ ਕਹਾਂ। ਲਾਇਬ੍ਰੇਰੀ ਸਾਲੀ ਕੋਠੇ ਤੇ ਹੋਊਗੀ। ਲਾਇਬ੍ਰੇਰੀ ਹੈ ਕਿੱਥੇ ਭਾਈ ਜੀ? ਉੱਪਰੇ ਚੱਲਦਾ ਮੈਂ ਕਹਿੰਦਾ ਉੱਪਰੇ ਹੀ ਆ ਲਾਇਬ੍ਰੇਰੀ ਕਿਤੇ। ਉਹ ਲਾਇਬ੍ਰੇਰੀ 'ਚ ਆਪਾਂ ਪਿਛਲੀ ਵਾਰ ਗਏ ਤਾਂ ਸੀਗੇ ਯਾਰ। ਚੱਲ ਚੜ ਜਾ ਪੌੜੀ ਮੇਰਾ ਸ਼ੇਰਾ।
ਉਹ ਸ਼ੁਕਰ ਆ ਬਾਬੇ ਪੈਂਦੀ ਸੱਟੇ ਮੋਟਾ ਹੀ ਪਾੜਿਆ ਆਪਾਂ। ਉਹ ਲੈ ਸਾਲੇ ਤੁਹਾਨੂੰ ਕੀ ਕਿਹਾ ਮੈਂ? ਓਏ ਤੂੰ ਵੀ ਆ ਜਾ ਸਾਲਿਆ। ਬਈ ਡਰਦੇ ਨਹੀਂ ਐਡੇ ਆਪਣੇ ਉਹਦੇ ਪੱਕੇ ਆ। ਤੇਰੀ ਭੈਣ ਨੂੰ ਭਰਾਵਾ ਏਡੀ ਵੀ ਨਹੀਂ ਜ਼ੋਰ ਨਾ ਮਾਰਨਾ ਸੀ। ਬਾਬੇ ਸੈਸ਼ਨ ਤਾਂ ਹੁਣ ਮੈਨੂੰ ਵੀ ਡਰਾਉਣ ਜਿਹਾ ਲੱਗ ਪਿਆ। ਮੇਰੇ ਸਾਲੇ ਦੀ ਲਾਇਬ੍ਰੇਰੀ ਹੈ ਕਿੱਥੇ? ਅੱਛਾ ਉਹ ਦੋ ਜਣੇ ਥੱਲੇ ਆ, ਠੀਕ ਆ। ਸਾਲੇ ਲਾਇਬ੍ਰੇਰੀ ਦਾ ਰਾਹ ਕਿੱਥੋਂ ਆ ਓਏ? ਇਹਨੂੰ ਕਿੱਦੂ ਪੁੱਤ ਲੱਭ ਚਾਬੀ ਦੱਸੋ ਸਾਲਿਓ ਕਿਹਦੇ ਕੋਲ ਆ? ਉਹ ਤਾਂ ਰਹੀਆਂ ਖੋਪੜੇ। ਇੱਥੋਂ ਬਣਨਾ ਕਿੱਥੋਂ ਸਾਲਿਓ? ਇਹ ਤਾਂ ਪਤਾ ਲੱਗੇ। ਉਹ ਤਾਂ ਮੈਨੂੰ ਪਤਾ ਹੈ ਕਿ ਕਿੱਥੇ ਆ। ਬਾਬੇ ਐਂ ਪਤਾ ਲੱਗਦਾ ਜਾਂ ਸਾਲਾ ਦਿਮਾਗ ਲੱਗਦਾ ਗੇਮ ਦੇ ਵਿੱਚ। ਫੇਰ ਕਹਿੰਦੇ ਬੋਲਦਾ ਨਹੀਂ, ਬੋਲੇ ਬੰਦਾ ਹੁਣ ਕਿੱਦਾਂ? ਭਾਈ ਜੀ ਦਿਮਾਗ ਦਾ ਤਾਂ ਇੱਥੇ ਖੋਪੜਾ ਆ ਦੇ। ਉਦੋਂ ਪਿਛਲੀ ਵਾਰੀ ਇੱਥੋਂ ਹੀ ਆ ਕਿਤੇ ਵਿੰਡੋ ਹਨ। ਉਹ ਨਾ ਦੇਖੋ ਕਿਉਂ ਮਰਨਾ ਸਾਲਿਓ। ਯਾਰ ਕਿਉਂ ਸਾਲਿਓ ਕਿਉਂ ਨੇ ਆਈ ਮੋਤੇ ਮਾਰਨਾ ਤੁਸੀਂ? ਚੱਕ ਆ ਤਾਂ ਗਿਆ। ਚੱਕ ਹੱਡੀ ਪਸਲੀ ਤੇਰੀ ਮੈਂ ਤੋੜਾਂ ਸਾਲਿਆ। ਇਹਨਾਂ ਲਈ ਨਾ ਕੰਮ ਕਰੋ। ਪਤਾ ਹੀ ਨਹੀਂ ਲੱਗਣ ਦੇਣਾ। ਉਹ ਬਾਬੇ ਹੈਂਗ ਹੀ ਕਰਤੇ ਸਾਲੇ, ਹੈਂਗ ਹੀ ਕਰਤੇ। ਉਹ ਕਿਵੇਂ ਸਾਲਿਆਂ ਦਾ ਖੂਨ ਲੱਪਾ ਲੱਪ ਕਰਕੇ ਡਿੱਗਿਆ। ਮੈਂ ਹੁਣ ਮੜ ਜਾ ਅੰਦਰ ਉਹਦੇ ਜਾਣ ਦਾ ਰਾਹ ਲੱਭਾਂ। ਉਹਦੇ ਲਾਇਬ੍ਰੇਰੀ ਹੈਗੀ ਉਧਰ, ਠੀਕ ਆ। ਮੈਂ ਹੁਣ ਸਮਝ ਗਿਆ। ਪਹਿਲਾਂ ਵੀ ਤਾਂ ਮੈਂ ਉਧਰ ਹੀ ਗਿਆ ਸੀਗਾ ਸਾਲਾ। ਉਹ ਭਰਾਵਾ ਛੇਤੀ ਚੱਲ ਯਾਰ, ਇੰਨਾ ਬੋਰ ਕਰ ਰਿਹਾ ਨਾ ਵਸੀਮ ਅੱਜ। ਦੇ ਐਵੇਂ ਮੈਂ ਸ਼ਦਾਈਆਂ ਗੁਬਾਰ ਹੀ ਵੱਜੀ ਜਾਣਾ। ਲਾਇਬ੍ਰੇਰੀ ਨੂੰ ਤਾਂ ਬਾਈ ਜੀ ਸਿੱਧਾ ਰਾਹ ਆ। ਦੇਖੋ ਤਾਂ ਮੈਂ ਐਵੇਂ ਬਾਬੇ ਬੰਦਿਆਂ ਦੇ ਗਾਟੇ ਲਾਇਆ ਆ। ਇੱਥੇ ਬਹਿ ਜਾ ਬਸ ਸੁਣੋ। ਕਹਿੰਦਾ ਤੂੰ ਗ੍ਰੇਟ ਸਕਾਲਰ ਦਾ ਮਾਸਟਰ ਵਰਕ ਗਵਾਤਾ। ਕਹਿੰਦਾ ਮੈਨੂੰ ਨਹੀਂ ਪਤਾ ਯਾਰ, ਮੈਂ ਪੋਇਟ ਦੇ ਇੰਨਾ ਖੋ ਗਿਆ। ਕਹਿੰਦਾ ਮੇਰੇ ਤੋਂ ਗਵਾਚ ਗਿਆ ਹੁਣ। ਕਹਿੰਦਾ ਪੋਇਟ ਨੂੰ ਛੱਡ, ਕਹਿੰਦਾ ਫਜ਼ਲ ਦੀ ਬੁੱਕ 'ਚ ਨਾ ਲੱਭੀ, ਕਹਿੰਦਾ ਆਪਾਂ ਦੋਨਾਂ ਨੇ ਮਰ ਜਾਣਾ। ਬਾਬੇ ਲੈ ਲਾਇਬ੍ਰੇਰੀ ਆ ਸਰਚਿੰਗ ਫॉर ਮੈਂ ਵੀ ਜਾਵਾਂ ਅੰਦਰ ਸਾਲਿਓ? ਮੈਨੂੰ ਵੀ ਲੈ ਜਾਓ, ਮੈਂ ਵੀ ਲਵਾ ਦਿੰਦਾ ਬਾਈ ਜੀ। ਐਂਟਰੀ ਰਿਸਟ੍ਰਿਕਟਡ। ਚਲੋ ਜੀ ਹੋ ਗਿਆ ਕੰਮ। ਬਾਈ ਜੀ ਇੱਥੇ ਤਾਂ ਬੰਦੇ ਤੇ ਬੰਦਾ ਚੜਿਆ ਆ ਹੋਣਾ ਹੁਣ। ਜਾਣੀ ਕਿ ਮਾਰਨ ਮੂਰਨ ਵਾਲਾ ਕੰਮ ਤਾਂ ਮੈਂ ਬਹੁਤ ਵਧੀਆ ਕਰ ਲੈਣਾ। ਭਾਜੀ ਬਸ ਸੌਂ ਜਾਓ ਤੁਸੀਂ, ਸੌਂ ਜਾਓ। ਉਧਰ ਕੁਛ ਪਿਆ ਬੱਬੇ। ਹੋਏ ਓਏ ਸਾਲਾ ਮੈਨੂੰ ਬੱਦੇ ਮਾਰਨ ਚ ਨਜ਼ਾਰਾ ਬਹੁਤ ਆਉਂਦਾ। ਇਨ ਰੈਕਗਨੀਸ਼ਨ ਫॉर ਹਿਸ ਮੈਨੀ ਅਚੀਵਮੈਂਟ। ਚੱਲ ਤੂੰ ਆ ਮਾਰ ਸਾਲਾ, ਗੰਦ ਪਾਇਆ ਈ। ਉੱਪਰ ਚੜ ਹੁੰਦਾ, ਉੱਥੇ ਨਹੀਂ ਚੜ ਹੁੰਦਾ। ਬਾਬੇ ਉਹ ਦੇਖੀ ਜਾਇਓ। ਇਹਨਾਂ ਦੇ ਭਾਂਜ ਕੀ ਉੱਪਰੋਂ ਸਿਰਫ ਬੈਠੀ ਡੈਗਦੀ ਹੁੰਦੀ ਬਾਈ ਜੀ। ਉੱਪਰੋਂ ਅਸੈਸਰ ਵੀ ਹੋਏ ਲੁਕ ਜਾ। ਇਹਨਾਂ ਦੇ ਭਾਂਜ ਭਾਜੀ ਉੱਪਰੋਂ ਬੈਠੀ ਡੈਗਦੀ ਹੁੰਦੀ ਕਬੂਤਰ ਦੀ। ਵੇ ਭਲੇ ਮਾਨਸੋ ਉੱਪਰੋਂ ਬਾਈ ਜੀ ਅਸੈਸਨ ਵੀ ਡੈਗ ਜਾਂਦਾ ਹੁੰਦਾ ਕਦੇ। ਆ ਜਾ ਰਾਜਾ, ਤੇਰਾ ਪਾੜੂ ਮੈਂ ਭੋਬਾ। ਉਹ ਬਾਬੇ ਉਹ ਗੈਂਡੀ ਦਾ ਬੱਚਾ ਖੜਾ ਉੱਥੇ, ਉਹਨਾਂ ਨਹੀਂ ਪੰਗਾ ਲੈਣਾ। ਉਹ ਲੈ ਕਾਵੀ ਲੀਂਡੀ ਜੀ ਖੜੀ। ਇਹਦੇ ਬਲੋ ਡਾਟ ਮਾਰਦਾ ਸਾਲੇ ਦੇ ਮੈਂ। ਅੱਛਾ ਗਸੀ ਜੀ ਪੈਂਦੀ ਸਾਲੇ ਨੂੰ, ਮਰਿਆ ਨਹੀਂ। ਉਹ ਮੋਟੀ ਦਾ ਕੱਟਾ ਬੱਚਾ ਮਾਰਨਾ ਮੈਂ। ਇਹ ਸਾਲਾ 2 ਮੱਝਾਂ ਦਾ ਦੁੱਧ ਪੀ ਪਲਿਆ ਪਿਆ। ਉਹਨੂੰ ਮਾਰਨਾ ਮੈਂ। ਉਹ ਵਸੀਮਾ ਕਿਆ ਕਰਦਾ? ਉਹ ਫਸ ਗਿਆ ਸਾਲਾ, ਫਸ ਗਿਆ ਵਸੀਮ, ਫਸ ਗਿਆ ਓਏ। ਵਸੀਮ ਫਸ ਗਿਆ। ਚੱਕ ਬਾਬੇ ਮੋਟੇ ਨਾਲ ਫਾਈਟ ਹੋਣ ਲੱਗੀ ਆ। ਮੋਟੇ ਨਾਲ ਫਾਈਟ ਬਹੁਤ ਟਾਈਮ ਹੋ ਗਿਆ ਸੀ, ਹੋਈ ਨਹੀਂ ਸੀ। ਭਰਾ ਬਸ ਓਏ
ਹੋਰ ਬੰਦੇ ਨਾ ਸੱਦ ਲਈ ਮੋਟਿਆ ਹੁਣ। ਆ ਜਾ, ਅੱਜ ਪਤਾ ਲੱਗ ਜਾਣਾ ਨਿੱਤਰੂ ਬੜੇਵੇਂ ਖਾਣੀ ਕੁੰਡੀਆਂ ਦੇ ਸਿੰਘ ਫਸ ਗਏ। ਉਹ ਸਾਲੇ ਦੇ ਹੋਰ ਮਾਰਨੀਆਂ ਸੀ। ਚੱਕ ਸਾਲਿਆ ਤੂੰ ਨਾ ਵਿੱਚ ਆ। ਉਹ ਲੈ ਲਾ ਮੋਟੇ ਨੇ ਘਸੁੰਡ ਮਾਰਤਾ ਮੇਰੇ। ਆਲ ਡੇ ਨਹੀਂ ਪੁੱਤ ਤੂੰ ਫਾਈਟ ਕਰ ਸਕਦਾ। ਚੱਕ ਆਹੀ ਮੌਕਾ ਬਾਬੇ ਬਸ ਇੱਕ ਆਪਾਂ ਮੋਟੇ ਨੂੰ ਠੋਕਣ ਦਾ। ਉਹ ਤੇਰੀ ਮਾਂ ਨੂੰ ਤੂੰ ਲੀਂਡੀ ਆਈਏ ਕੀ ਕਰਨ ਆ ਗਿਆ ਇੱਥੇ? ਉਹ ਕਿੱਥੇ ਗਿਆ ਮੋਟਾ? ਮੋਟੇ ਪੁੱਤ ਯਾਰੀ ਨਹੀਂ ਫਿਰ ਆਪਣੀ। ਉਹ ਸਾਲੇ ਨੇ ਖੂੰਜੇ ਚ ਲੈ ਲਿਆ। ਓਏ ਓਏ ਆਇਆ ਮੋਟੇ ਖੁੱਲੇ ਚ ਲੜੀਏ। ਉਹ ਭਰਾਵਾ ਦੂਜਾ ਵੀ ਮਾਰ ਲਾ। ਆਜਾ ਆਜਾ। ਉਹ ਆ ਲੀਲੀਆਂ ਫੀਲੀਆਂ ਕਾਹਦੇ ਲਈ ਆਉਣਾ? ਉਹ ਤੇਰੀ ਮਾਂ ਨੂੰ ਸਾਲਿਆ ਤੂੰ ਹੀ ਲੀਂਡਿਆ ਜਿਹਾ ਨਹੀਂ ਮਾਰਨ ਓਏ। ਚੱਕ ਮੋਟੇ ਆਜਾ। ਤੇਰੀ ਮਾਂ ਨੂੰ ਮੋਟੇ ਤੂੰ ਮੇਰੇ ਕਿਆ ਮਾਰ ਰਿਹਾ? ਓਏ ਸਾਲੇ ਨੇ ਬਹੁਤ ਜ਼ੋਰ ਨਾਲ ਮਾਰੀ ਕਿਰਪਾਨ। ਓਏ ਹੋਏ ਉਹ ਇਹਨੂੰ ਮਾਰਨ ਦੇ ਮੋਟੇ ਇੱਕ ਮਿੰਟ। ਆਜਾ ਮੋਟੇ ਟਾਈਮ ਬਿਗਿਨਸ ਨਾਓ। ਓਏ ਹਾਂ ਨਹੀਂ ਦੂਆ ਮਾਰ। ਹਾਂ ਆ ਚੱਕ ਆ ਕੀਤੀ ਸਿਆਣੀ ਗੱਲ ਪੁੱਤ। ਓਏ ਮੈਨੂੰ ਲੱਗਦਾ ਮੋਟੇ ਨੇ ਬਾਬੇ ਮਾਰੇ ਦੇਣਾ ਮੈਨੂੰ। ਮਾਰੇ ਹੀ ਦੇਣਾ ਮੋਟੇ ਨੇ। ਬਾਬੇ ਹੌਸਲਾ ਨਹੀਂ ਛੱਡਣਾ ਆਪਾਂ। ਉਹ ਲੈ ਆ ਤਾਂ ਵੱਜਣਾ ਸੀ ਮੋਟੇ ਦੇ। ਬਾਬੇ ਮੋਟਾ ਮਾਰਨਾ ਸਾਲਾ ਬਹੁਤ ਹੀ ਔਖਾ ਕੰਮ ਆ। ਆ ਦੇ ਚੱਕ ਇੱਕ ਹੋਰ ਖਾ ਲਾ। ਬਾਬੇ ਵਸੀਮ ਢਿੱਲਾ ਚੱਲ ਗਿਆ ਥੋੜਾ। ਉਹਦੇ ਚਿਤੜਾਂ ਤੇ ਮਾਰਨਾ ਪੁੱਤ। ਓਏ ਸ਼ਿਟ। ਓਏ ਹੋ ਇਹ ਤਾਂ ਸਾਲਾ ਦੂਈ ਤਰ੍ਹਾਂ ਹੀ ਮਾਰਿਆ ਚੰਗਾ। ਮੈਂ ਵੀ ਗੇਮ ਦੇ ਤੁਹਾਡੇ ਫਨ ਲਈ ਚੱਕ। यस सर। मोटा जी आगे से मैं आपके साथ ऐसे नहीं लड़ूंगा। ना भी ना मोटे ने इदा लड़ना काम औखा टाइम का खराबी आ। साले ने मेरा चंगा ही एक्सेलसर जिहा मुकाता। हुण मैं कित्थों लभूंगा ओह? इत्थे तसला जिहा इत्थे पिया कुछ। साले खड़ा दो कुछ। Out of place wedged behind a desk like that. A history of the great scholar and his magnificent reforms of the House of Wisdom. चेस्ट लूट साले दे दो कुछ बढ़िया जिहा। Not sure if this is the correct कपड़े में सिर च मारने आ। Looks like somebody left a book in the stairwell. Looks like book कित्थे stairwell? ओ book पई बाबे थल्ले। ओ पर एक गल हैगी बाबे मैं सारे ही बंदे पेलते। मैं तो अपने ते हैरान। इतनी शक्ति मेरे में कैसे आ गई? ਆ ਵੀ ਪਤਾ ਨਹੀਂ ਕੀ ਆ ਬਾਈ ਵੀ ਮੈਨੂੰ ਬੁੱਕ ਨਾਲ ਮਤਲਬ ਹੈ। ਉਹ ਇਹਦੀ ਮਾਂ ਨੂੰ ਲੈ ਬਾਬੇ ਮੋਰੇ ਤਾਂ ਬੰਦੇ ਬਹੁਤ ਤਕੜੇ ਤਕੜੇ ਆ ਯਾਰ। ਇੱਕ ਮਿੰਟ ਖੜ ਆਉਂਦਾ ਕੋਈ ਇੱਧਰ ਨੂੰ। ਉਹ ਬਾਬੇ ਉਹ ਤਾਂ ਉਹ ਸਪੋਲੀਆ ਨਾਗ ਆ ਸਾਲਾ। ਉਹਦੇ ਮੈਂ ਮਾਰ ਕੇ ਦੇਖਾਂ। ਉਹਦੇ ਤਾਂ ਵੱਜਦਾ ਉਹਦੇ। ਬਾਬੇ ਨੂੰ ਚੱਕਰਵਰਤੀ ਸਮਰਾਟ ਕਹਿੰਦੇ। ਚੱਕਰਵਰਤੀ ਸਮਰਾਟ। ਉਹ ਲੈ ਹੋਲਡ ਔਨ। ਤੇਰੀ ਮਾਂ ਨੂੰ ਤੈਨੂੰ ਕਿਹਨੇ ਦੱਸਤਾ? ਉਹਦਾ ਤਾਂ ਪਿੱਤਾ ਪਾ। ਉਹ ਸਾਲਿਆ ਤੇਰੇ ਕੋ ਅੱਗੇ ਮਾਲ ਹੁੰਦਾ ਮਾਲ ਦੇ ਮੈਨੂੰ। ਬਾਬੇ ਇਹ ਵੀ ਨਹੀਂ ਕੁਛ ਲੈ ਕੇ ਬੈਠਾ ਸਾਲਾ ਅੱਜ। ਆ ਦੇ ਆ ਚੈਸਟ ਪਈ ਚੈਸਟ ਚੱਕੀਏ ਪਹਿਲਾਂ। साले दे दो कोई सलसर सुलसर। This letter mentions a private reading balcony. Might be where the reader has taken the book. बाबे कोई बुक चक लेगा जिहड़ी साली आपां बुक लभणी आ। बुक साली करनी क्या होगी पता तां लगे। आ दे हाँ हुण मैं कित्थे जावां? यार मुझे बता दो कुछ। मैं कंफ्यूज सा हो रहा हूँ।
ਉਹ ਥੱਲੇ ਬਹਿ ਜਾ ਸਾਲਾ, तेरा बुढ़ा आ गया ही मोरियों। आइए अब्बा जान। कहता जिंदगी में आए हो तो कुछ ऐसा कर जाओ जनाब कि हर गली मोहल्ले से आवाज आए अब्बा जान अब्बा जान। वाह का बोल दिया रे मुन्ना। आ जा अगला केड़ा। बाबे हुण मेरा दिल जिहा खुल गया थोड़ा बंदे मारन नूं। मैं तुहानूं सच्ची गल दस्सां तां किन्ने बंदे आ। पहला तां इहनूं ही पियाला, ਉਹਨੂੰ ਤਾਂ ਗਸ ਪੈ ਗਈ ਸਾਲੇ ਨੂੰ। ਉਹਦੇ ਸਾਲੇ ਨਜ਼ਾਰੇ ਨਾਲ ਖੜੇ ਆ। ਸਾਲਿਆ ਤੇਰਾ ਫੱਫੜ ਮਾਰਤਾ ਹੀ ਮੈਂ। ਮੇਰਾ ਚਾਕੂ ਮੋੜ ਦੇ ਜਿਹੜਾ ਗਲ 'ਚ ਫਸਾਇਆ ਆ। ਇੱਥੋਂ ਨਿਕਲ ਨਹੀਂ ਹੋਣਾ, ਉੱਪਰ ਹੀ ਜਾਣਾ ਪੈਣਾ। ਉੱਪਰ ਹੈਗਾ ਕੋਈ? ਉਹ ਏਡੀ ਦੂਰ ਖੜਾ। नहीं मैं बाहर निकला किदा यार। ओ चाकू दे दे मेरे। बाबे मैं ठंड जी लगी जाती यार। असल च गल जिहड़ी हैगी विचली की कहवा रिमेन साइलेंट इन द लाइब्रेरी। भाई ये हम तो पोबा पाड़ेंगे। जो भी हमको रोक सकता है वो रोक लो। ओ दे ओ गाजर मूली जी फिरदी। ओ इहनूं नहीं, ओ तुहाडे भापे नूं मारना उधरले नूं। ओ दे क्योंकि उन्हां मैं फाइट करनी बिल्कुल नहीं मंगदा। ਚੱਕ ਬਾਬੇ ਸਮਾਰਟ ਤਰੀਕੇ ਨਾਲ। ਉਹ ਕੌਣ ਹੈ? ਵਾਹ ਕੌਣ ਡਿੰਗਦਾ? ਨਾ ਇਹ ਤਾਂ ਸੁੱਤਾ ਪਿਆ ਸਾਲਾ। ਚੱਲ ਸਾਲਾ ਗੰਦ ਪਾਇਆ ਸਾਲਿਓ। ਅੱਛਾ ਹੁਣ ਕਿੱਧਰ ਜਾਣਾ? ਬਲਕੋਨੀ 'ਚ। ਮੈਂ ਪਰ ਬਲਕੋਨੀ 'ਚ ਜਾਵਾਂ ਕਿੱਦਾਂ ਸਾਲਿਓ? जा उस्तादी आई नो यू आर बेट। ओ यार मैं इन्ना कुछ नहीं पढ़ना बाबे। बाबे बेसमेंट दे विच मैं किते गलती ना बाकी एवं तो नहीं बंदे दा भोबा भूबा पाड़ता। ओ ले ओ शदाइया मां तो एवं ही फिरी जांदा सी बाहर। बुक तो इत्थे पई आ यार। बड़े शिट जे लोग आ। Those who came before are written by Fazil Fahim. Could be his masterwork. Could be his masterwork. लो भी मित्रों। Its title is ओए ओए पांडा सगा इत्थे कुछ। before are those who shall return. This has to be it. So लो भी मित्रों आपां जाना access in the basement in the veteran courtyard। यार ਉਹਨੂੰ ਪੈਰਾਫਰੇਜ਼ ਕੀ ਕਰਨਾ ਮੈਨੂੰ ਤਾਂ ਸਾਲਾ ਇਹ ਨਹੀਂ ਸਮਝ ਲੱਗੀ। ਉਹ ਚੱਲੋ ਚੱਲ ਵਸੀਮਾ ਕੋਠੇ ਚੜ ਜਾ। ਵੈਸਟਰਨ ਕੋਟ ਯਾਰਡ ਹੁਣ ਕਿੱਧਰ ਹੋਊਗਾ? ਮੈਂ ਇਹਨੂੰ ਕਿੱਦੂ ਉਡਾ ਕੇ ਦੇਖਾਂ। ਉਹ ਕੋਈ ਬੋਲਣ ਲੱਗਾ ਸੀ better not use my better not use my weapon। ਉਹ ਨਾ ਵੈਪਨ ਯੂਜ਼ ਕਰੀ। ਉਹ ਦੇ ਉੱਥੇ ਕੁਛ ਪਿਆ ਉਹਨੂੰ ਫੋਕਸ ਕਰਾਂ। better not use my weapons here। ਚਲੋ ਜੀ ਇੱਥੇ ਆਪਣਾ ਕੰਬੈਟ ਪਰਮਿਟਡ ਹੈ। ਯਾਰ ਇਹ ਭੱਜਦਾ ਕਾਹਦੇ ਨਹੀਂ? ਮੈਂ ਤਾਂ ਸਾਲਾ ਇਹਦੇ ਤੇ ਹੈਰਾਨ ਆ। ਉਹ ਯਾਰ ਉਹ ਜਿਹੜੀ ਉੱਥੇ ਬੁੱਕ ਸੀਗੀ ਯਾਰ ਉਹ ਪੜ੍ਹਨੀ ਸੀਗੀ ਬਾਬੇ। ਉਹ ਮੈਂ ਉੱਥੇ ਗਲਤੀ ਕਰਿਆ ਆ ਦੇ ਖੜਾ। ਗੇਟਕੀਪਰ। Those who came before are Whose who came before are ਮੈਨੂੰ ਕੀ ਪਤਾ? Are those who shall return? Are those who shall return। correct। You may proceed। ਉਹ ਬਾਬੇ ਖੁੱਲ ਗਿਆ। ਉਹ ਗੁਰੂਆ ਖੁੱਲ ਗਿਆ। ਮੈਨੂੰ ਤਾਂ ਚਾਹ ਹੀ ਚੜ ਗਈ ਯਾਰ। ਇਹਨੂੰ ਮੂਵ ਕਰਕੇ ਤੇ ਪਿੱਛੇ ਕੀ ਹੋਊਗਾ? ਛੱਡ ਇਹਨੂੰ ਮੜ ਜਾ। ਉਹ ਬਾਬੇ ਰਸਤਾ ਮਿਲ ਗਿਆ। ਆ ਦੇ ਦ ਗ੍ਰੇਟ ਸੋ ਯੈਸ ਇਟ ਇਜ਼ ਟਰੂ ਅ ਸਕਾਲਰ ਨੀਡ ਟੂ ਕਲੀਨ ਵਰਕ ਬਟ ਡੂ ਨੋਟ। ਉਹ ਬਾਬੇ ਲੈ ਉਹ ਚੱਕ ਸਮਾਨ ਗੁਰੂਆ ਚੱਕ ਸਮਾਨ। ਬਾਬੇ ਉਹ ਸਕਾਲਰ ਦਾ ਰਸਤਾ ਮਿਲ ਗਿਆ ਜਿਹੜਾ ਸਾਲਾ ਮੇਰਾ ਸਕਾਲਰ ਜਿੱਥੇ ਹੈਗਾ ਆ। ਮੈਂ ਮੜ ਜਾ ਸਮਾਨ ਸਮੂਹ ਚੱਕ ਲਵਾਂ। ਬਾਬੇ ਮੈਨੂੰ ਮੜ ਜੀ ਨਾ ਉਹ ਮਿਲ ਜਵੇ ਇਮਿਊਨਿਟੀ। ਬਾਬੇ ਜੇ ਫਾਈਟ ਫੂਟ ਕਰਨੀ ਪਏਗੀ ਨਾ ਉਹਦੇ ਨਾਲ ਮੈਂ ਇੱਕ ਮਿੰਟ ਚੰਗੀ ਤਰ੍ਹਾਂ ਉਹਦਾ ਘਰ ਉੱਪਰੋਂ ਵੀ ਚੈੱਕ ਕਰ ਆਵਾਂ। ਆਹ ਦੇ ਬਾਬੇ ਤਸਲੇ ਤੁਸਲੇ ਚੰਗਾ ਹੀ ਮਾਲ ਰੱਖੀ ਬੈਠਾ। ਹੋਰ ਹੈਗਾ ਕੁਛ? ਸੋ ਮਿੱਤਰੋ ਤਿਆਰ ਹੋ ਜਾਓ। ਓਏ ਮੋਰੇ ਫਾਈਟ ਆਉਣ ਵਾਲੀ ਆ। ਓਏ ਉਹ ਵੀ ਪਟਾਕੇਦਾਰ ਕਹਿੰਦੇ। ਉਹ ਕਹਿੰਦੇ ਉਹੀ ਬਚੂਗਾ ਮੇਰੇ ਮੀਆਂ ਜਿਹੜਾ ਹੋਊਗਾ ਜਿਗਰਾ ਪਹਾੜ ਜੱਡਾ
ਕਿਵੇਂ ਸਾਲਾ ਕੁੱਤੇ ਬਿੱਲੀਆਂ ਬਣਾਈ ਬੈਠਾ ਓਏ। ਓਏ ਸਕੋਲਰਾ ਤੇਰਾ ਤਾਂ ਮੈਂ ਹੁਣ ਢੂਹਾ ਪਾੜ ਦੇਣਾ ਈ। ਇਹ ਵੀ ਰਿਸਟ੍ਰਿਕਟਡ ਏਰੀਆ Looks clear. ਬਾਬੇ ਮੇਰੇ ਸਾਲੇ ਦਾ ਗੁਫਾ ਪੱਟੀ ਫਿਰਦਾ ਓਏ। ਇਸकी ਭੈਣ ਕਾ ਜਿੰਗਾ ਲਾਲਾ। ਬਾਬੇ ਇੱਥੇ ਤਾਂ ਬੰਦੇ ਤੇ ਬੰਦਾ ਚੜਿਆ ਪਿਆ। ਜੇ ਇੱਥੇ ਮੇਰੀ ਫਾਈਟ ਹੋ ਗਈ ਕਿਸੇ ਨਾਲ ਤਾਂ ਮੈਂ ਕੀ ਕਰੂੰਗਾ। ਉਹ ਦੇ ਖੜਾ ਸਾਲਾ ਸ਼ਰਾਬੀ ਆਖੇ ਤੇਰੀ। ਉਹ ਲੈ ਉਹ ਗਸੀ ਪੈ ਗਈ ਸਾਲੇ ਨੂੰ। ਮੇਰਾ ਚੱਕੂ ਮੋੜ ਦੇ ਸਾਲਿਆ। ਉਹਦੇ ਉਧਰ ਵੀ ਬੰਦਾ ਆ ਖੁੱਲੂ ਖੋਲਦਾ ਤਾਂ ਇਹ ਵੀ ਆ। ਇੱਧਰ ਕੀ ਬਾਬੇ ਬਾਂਦੀ ਨਾ ਹੋ ਜਵੇ ਹੋਰ ਸਾਲੀ। ਜਿੱਦਾਂ ਬਾਂਦਰ ਨੂੰ ਏਦਾਂ ਬਾਂਦਰ ਏਦਾਂ ਛੋਲੇ ਦੀ ਚੋਰੀ ਚ ਮੁੱਠੀ ਚ ਉਹ ਯਾਰ ਕੀ ਮੈਂ ਕਿਉਂ ਕਹਿ ਲਵਾਂ। ਜਿੱਦਾਂ ਬਾਂਦਰ ਨੂੰ ਨਹੀਂ ਪਿੰਜਰੇ ਚ ਫੜਦੇ ਹੁੰਦੇ ਤਾਂ ਛੋਲੇ ਰੱਖੇ ਹੁੰਦੇ ਵਿਚਾਰਾ ਏਦਾਂ ਛੋਲੇ ਚੱਕਣ ਨੂੰ ਹੱਥ ਵਿੱਚ ਪਾਉਂਦਾ ਬਸ ਪੇ ਉਹਦਾ ਹੱਥ ਵਿੱਚ ਹੀ ਰਹਿ ਜਾਂਦਾ। ਤੈਨੂੰ ਦੱਸਿਆ ਨਹੀਂ ਸਾਲਾ ਤੇਰੀ ਮੰਮੀ ਨੇ ਇੱਧਰ ਨੂੰ ਪਰੇ ਨੂੰ ਮੂੰਹ ਕਰਕੇ ਖਾਣਾ ਨਹੀਂ। ਲੈ ਕੋ ਵੀ ਆ ਗਿਆ ਹੁਣ ਇਹਦਾ ਹੀ ਭੋਬਾ ਪਾੜੇ ਦੇਵਾਂ। ਉਹ ਤਾਂ ਦੇਖਦਾ ਹੀ ਉੱਧਰ ਨੂੰ ਆ। ਨਹੀਂ ਆਪਕੀ ਮੰਮੀ ਉਹ ਲੈ ਲੈ ਓਏ ਬਾਬੇ ਚੱਕੂਆਂ ਨੇ ਇਹਨਾਂ ਨੂੰ ਗਸੀ ਜੀ ਕਾਤੇ ਪੈਂਦੀ ਹੈ। ਤਾਂ ਦੌਰੇ ਜਿਹੇ ਨਾਲੇ ਮਰਦੇ ਸਾਲੇ। ਮੈਂ ਇੱਥੋਂ ਚੈਸਟ ਚੱਕ ਲਵਾਂ ਮਾੜੀ ਜੀ ਮਿਲਿਆ ਕੁਛ। ਸ਼ੁਕਰ ਹੈ ਇੱਕ ਅਕਸੀਲਸਰ ਮਿਲ ਗਿਆ ਅਕਸਲਸਰ। ਉਹ ਲੈ ਭਾਜੀ ਕੀ ਕਰਦੇ ਭਾਜੀ ਕੀ ਕਰਦੇ ਤੁਸੀਂ ਭਾਜੀ ਕੀ ਕਰਦੇ ਤੁਸੀਂ ਭਾਜੀ ਭਾਜੀ ਉਹ ਭਾਜੀ ਤੁਸੀਂ ਚਾਕੂ ਮਾਰਤਾ ਮੇਰੇ। ਉਹ ਭਾਜੀ ਉਹ ਭਾਜੀ ਤੁਸੀਂ ਮਰ ਜਾਓ। ਉਹ ਭਾਜੀ ਸ਼ੁਕਰ ਹੈ ਤੁਸੀਂ ਮਰ। ਉਹ ਤੇਰੀ ਭੈਣ ਨੂੰ ਤੁਹਾਡੀ ਨੂੰ ਮੋਟਾ ਆ ਗਿਆ ਸਾਲਿਓ। ਉਹ ਲੈ What the? What's going on? ਤੇਰੀ ਭੈਣ ਨੂੰ ਮੋਟਿਆ ਤੈਨੂੰ ਸ਼ਰਮ ਨਹੀਂ ਸਾਲਿਆ ਫੇਰ ਆ ਗਿਆ। ਬਾਬੇ ਲੋ ਪੰਗਾ ਹੀ ਲੈ ਲਿਆ ਸਾਲੇ ਨਾਲ ਪੰਗਾ ਹੀ ਲੈ ਲਿਆ। ਉਹ ਸਾਲਿਆ ਤੇ ਦੂਜੀ ਤਰ੍ਹਾਂ ਛੁਰਾ ਮਾਰ ਚਾਕੇ ਦੇ ਸਾਲੇ ਦੇ ਚਿਤਨਾ ਜੇ ਵੱਜਣੀਆਂ ਤੇ ਮਾਰ ਸਾਲੇ ਦੇ ਜ਼ੋਰ ਨਾਲ। ਉਹ ਲੈ ਹੋ ਗਿਆ ਸਿੱਧਾ ਤੁਹਾਡੀ ਭੈਣ ਨੂੰ। ਚੱਕ ਸਾਲੇ ਇੱਕ ਵਾਰੀ ਹੋਰ ਮੋਟਿਆ ਥੋੜੀਆਂ ਜਿਹੀਆਂ ਖਾ ਲਾ ਯਾਰ ਯਾਰੀ ਨਹੀਂ ਇੰਨੀ ਵਾਰੀ ਤੂੰ ਮੈਨੂੰ ਮਾਰਿਆ। ਬਾਜੀ ਮੋਟੇ ਕਾ ਤੋਂ ਮੈਨੇ ਢੂਹਾ ਫਾੜ ਡਾਲਾ। ਜਾਣ ਕੇ ਹੈਗੀ ਨਾ ਬੰਬਾਂ ਦੇ ਵਿੱਚ ਕੁਛ ਕਰਾਮਤੀ ਬਾਬੇ ਪਤਾ ਹੀ ਨਹੀਂ ਲੱਗਾ ਸਾਲੇ ਨੂੰ ਕਿੱਥੋਂ ਬੰਬ ਆਉਂਦਾ। ਯਾਰ ਇੰਨੀ ਔਖੀ ਗੇਮ। ਉਹ ਸਾਲਿਆਂ ਨੇ ਗੁੰਮਤ ਜਾਇ ਰੱਖਿਓ। ਇਹਨਾਂ ਨਾਲ ਅੱਗ ਲੱਗਦੀ ਤੁਹਾਨੂੰ ਪਤਾ। ਇੱਕ ਮੈਂ ਤੁਹਾਨੂੰ ਚੀਜ਼ ਕਰਕੇ ਦਿਖਾਣਾ। ਉਹ ਦੇਖੀ ਜਾ ਉਹਦੇ ਸਾਲੇ ਦੇ ਮੈਂ ਅੱਗ ਮਾਰਨੀ ਆ। ਉਹ ਤੁਹਾਡੀ ਭੈਣ ਨੂੰ ਆ ਕਿਆ ਕੀਤਾ ਮੈਂ। ਬਾਬੇ ਲੈ ਉਹ ਗਰੀਬ ਦਾ ਤਾਂ ਜਿੰਗਾ ਲਾਲਾ ਫੂਕਤਾ। ਉਹ ਮੈਂ ਇੱਕ ਮਟਕਾ ਜਿਹਾ ਚੱਕ ਲਿਆ ਵਾ ਬਾਬੇ। ਮੈਂ ਤੁਹਾਨੂੰ ਚੱਕ ਕੇ ਦਿਖਾਵਾਂ। ਆਪਾਂ ਹਜੇ ਤੱਕ ਟਰਾਈ ਨਹੀਂ ਨਾ ਕੀਤਾ ਕਿਸੇ ਵੀ ਗੇਮ ਦੇ ਵਿੱਚ। ਉਹ ਇਹ ਸਾਲਾ ਚੱਕ ਹੋ ਜਾਂਦਾ। ਸੌਰੀ ਇਹ ਵਾਲਾ ਨਹੀਂ ਚੱਕ ਹੁੰਦਾ ਵੱਡੇ ਵਾਲਾ ਚੱਕ ਹੁੰਦਾ। ਇਹਦੇ ਮੈਂ ਦਿਖਾਲਾ ਤੁਹਾਨੂੰ ਕੀ ਹੁੰਦਾ ਇਹਨਾਂ। ਕੁਛ ਵੀ ਨਹੀਂ ਹੋਇਆ। ਉਹ ਚਾਕੂ ਮਾਰਨਾ ਪੈਣਾ। ਮੈਂ ਕਿਹਾ ਛੱਡ ਯਾਰ ਚਾਕੂ ਕਾਹਤੇ ਖਰਾਬ ਕਰਨਾ। ਉਹ ਨਹੀਂ ਉਹ ਪਾਟਾ ਮਾਮੇ ਉਹ ਮਟਕਾ ਪਾਟ ਗਿਆ। ਉਹ ਦੇਖਿਆ ਹੈ ਹਮਨੇ ਆਗ ਲਗਾ ਦੀ। ਉਹ ਜਦੋਂ ਨਾ ਮਟਕੇ ਦੇ ਵਿੱਚ ਆਪਾਂ ਮਾਰਦੇ ਮਟਕੇ ਚ ਇੱਧਰ ਆ ਸੋਲੂਸ਼ਨ ਪਿਆ ਉਹਨਾਂ ਅੱਗ ਲੱਗ ਜਾਂਦੀ ਆ। There is a deep wrongness here. A reek of rotten ਬਾਬੇ ਸਾਲਾ iron. ਡੋਰ ਬੈਰੈਂਟ। ਉਹ ਬਾਬੇ ਇਹਦੀ ਮਾਂ ਨੂੰ ਇਹਦੀ ਨੂੰ ਤਾਂ ਬਾਲੇ ਗੰਦਾ ਬੰਦਾ ਲਾ। ਰੋਬਿੰਗ ਇਜ਼ ਮੈਂਡੇਟਰੀ ਨਿਊ ਸਬਜੈਕਟ ਸ਼ੈਲ ਐਂਟਰ ਇਫ ਦੇ ਆਰ ਨਾਟ ਬੇਅਰਿੰਗ ਦ ਰੋਬਸ ਯੂ ਮੇ ਫਾਈਂਡ ਦ ਅਪਰੋਪਰੀਏਟ ਗ੍ਰੈਬ। ਉਹ ਬਾਬੇ ਕੋਈ ਖਾਸ ਤਰ੍ਹਾਂ ਦੇ ਕੱਪੜੇ ਪਾ ਕੇ ਅੰਦਰ ਜਾਣਾ ਪੈਣਾ। ਉਹ ਨਹੀਂ ਜਾਣ ਦੇਣਾ। What have they done to these people? ਉਹ ਬਾਬੇ ਦੇਖਤਾ ਸਹੀ। ਉਹ ਬਾਬੇ ਬਾਲਾ ਹੀ ਹਰਾਮ ਦਾ ਬੰਦਾ ਯਾਰ ਮੇਰੇ। ਆਹ ਕੌਣ ਆ ਬਾਬੇ। ਮੈਨੂੰ ਤਾਂ ਲੱਗਦਾ ਤਾਂ ਮਾਰਿਆ ਪਿਆ। Poor guy will not need this anymore. ਉਹ ਬਾਬੇ ਮਰਿਆ ਪਿਆ। ਵਸੀਮ ਨੇ ਉਹਦੇ ਚੱਕ ਕੇ ਕੱਪੜੇ ਪਾ ਲਿਆ ਸਾਲਾ ਧੋਦਾ This should ਲੈਂਦਾ। help me blend in. ਸੋ ਲਓ ਵੀ ਮਿੱਤਰੋ ਲੈ। ਉਹ ਪਰ ਉਹਨੂੰ ਮਾਰੂਗਾ ਕਿੱਦਾਂ। ਉਹ ਹੱਥ ਵਾਲਾ ਹੈਗਾ।
ਯੂਜ਼ਿੰਗ ਡਿਸਗੁਸ ਜਾਂ ਡਿਸਗੁਸ ਕੈਨ ਹੈਲਪ ਯੂ। ਅੱਛਾ ਬਾਬੇ ਆਪਾਂ ਇਹ ਕੱਪੜੇ ਪਾ ਕੇ ਨਾ ਹੁਣ ਆਪਾਂ ਨੂੰ ਕੋਈ ਦੇਖ ਨਹੀਂ ਸਕਦਾ। ਨਹੀਂ ਦੇਖ ਤਾਂ ਸਕਦਾ, ਉਹਨਾਂ ਨੂੰ ਲੱਗਦਾ ਨਾ, ਉਹਨਾਂ ਨੂੰ ਇਹ ਲੱਗਣਾ ਕਿ ਇਹ ਅਗਲਾ ਮੁਰਗਾ, ਪਰ ਉਹਨਾਂ ਨੂੰ ਨਹੀਂ ਪਤਾ ਇਸ ਮੁਰਗੇ ਨੇ ਮਾਰ ਕੇ ਪੰਜਾ ਉਹਨਾਂ ਦਾ ਪਾੜ ਦੇਣਾ ਢੂਹਾ। ਕਹਿੰਦਾ ਪਲੀਜ਼ ਟੇਕ ਮੀ ਬੈਕ। ਬਾਬੇ ਆ ਤਾਂ ਰਾਮ ਰਹੀਮ ਵਾਲੀ ਗੁਫਾ ਹੀ ਆ, ਮੈਂ ਤੁਹਾਨੂੰ ਸੱਚੀ ਦੱਸਤਾ। ਬਾਬੇ ਲੈ ਹੁਣ ਆਪਾਂ ਨੂੰ ਕੁਛ ਕਹਿੰਦਾ ਹੀ ਨਹੀਂ ਕੋਈ। ਸਾਲਾ ਸਬਜੈਕਟ ਕਿਹਨੂੰ ਕਾ ਤੇਰਾ ਮੈਂ 76 ਮਾਰਨੇ ਆ ਸਾਲਾ ਸਬਜੈਕਟ ਦਾ। ਵਜ਼ੀਮ ਹੁਣ ਤੁਰਿਆ। ਉਹ ਬਾਬੇ ਲੈ ਉੱਥੇ ਸੱਦ ਕੇ ਬੰਦੇ ਮਾਰਦਾ। ਤੇਰੀ ਭੈਣ ਨੂੰ ਤੇਰੀ ਨੂੰ ਹੁਣ ਮੈਂ ਤੋਂ ਗਾਲ ਸੁਣੂਗਾ। ਬਾਬੇ ਏਦਾਂ ਦੇ ਗੰਦੇ ਕੰਮ ਇਹਨੂੰ ਕਾਹਨੂੰ ਕੌਣ ਇਜਾਜ਼ਤ ਕੌਣ ਦਿੰਦਾ? ਉਹ ਮੋਮਬੱਤੀਆਂ ਲਾਈ ਬੈਠਾ। ਓਏ ਭੌਂਕੀ ਕੀ ਜਾਂਦਾ ਬਾਬੇ? ਮੈਂ ਇਹਦਾ ਸਾਲੇ ਦਾ ਨਾ ਜਿੱਦਾਂ ਸੱਪ ਦੀ ਚਪਲਾ ਨਾਲ ਸਿਰੀ ਕੁੱਟੀ ਦੀ ਏਦਾਂ ਕੁੱਟਣੀ ਆ। ਪਰ ਬਾਬੇ ਵਸੀਮ ਚ ਦਲੇਰੀ ਤਾਂ ਦੇਖੋ। ਲੈ ਮੇਰੇ ਸਾਲੇ ਦਾ ਬਿਨਾਂ ਹਥਿਆਰਾਂ ਤੋਂ ਆ ਗਿਆ। ਹੱਥ 'ਚ ਕੋਈ ਹਥਿਆਰ ਨਹੀਂ ਗਾ। ਵੈਸੇ ਉਂਗਲ ਵੱਡੀ ਉਹਨਾਂ ਨੂੰ ਪਤਾ ਨਹੀਂ ਲੱਗਦਾ। ਸਾਲਾ ਲੈਕਵਿਟ ਕਿਹਨੂੰ ਕਿਹਾ? ਲੈਕਵਿਟ ਦਾ ਮਤਲਬ ਕੀ ਹੁੰਦਾ ਪਤਾ ਤਾਂ ਬਈ? ਤੇਰਾ ਮੈਂ ਢੂਹਾ ਪਾੜਨਾ। ਤੇਰੇ ਚਾਚੇ ਤਾਏ ਬਹੁਤ ਮੈਂ ਭਰੁੰਨ ਕੇ ਆਇਆ। ਤੂੰ ਆ ਚਿਤੜਾਂ 'ਚ ਚਾਦਰਾ ਜਿਹਾ ਲਵਾ ਲਾ। ਬਾਬੇ ਐਡੀ ਟੈਕਨੋਲੋਜੀ। ਉਹ ਲੈ ਵੀ ਬਾਬੇ ਬਿਠਾ ਲਿਆ ਵਸੀਮ ਨੂੰ। ਨਹੀਂ ਬੱਚ ਉਹਦੇ ਕੋਲ ਤਾਂ ਇਸ ਵੇਲੇ ਹਥਿਆਰ ਵੀ ਨਹੀਂ ਹੈਗੇ। I don't recognize you. They promised you gold when you volunteered, yes? No matter. What you are about to behold surpasses all worldly riches. Don't be afraid. Are you afraid? This is my great work. I call it Arua. It will take you on a journey to another realm. Why did the first ones leave this world behind, filled with fools, I wonder, and make so few of me? We call this the House of Wisdom, but its foundations are unsound. For beneath the House of Wisdom lies the dungeon of ignorance, and upon such dark secrets we build our philosophies. Science is the noblest purpose. Knowledge is the greatest power. No. ਬਾਬੇ ਮੈਨੂੰ ਲੱਗਦਾ ਪਟਾਕਾ ਪੈਣ ਲੱਗਾ। ਮੈਨੂੰ ਲੱਗਦਾ ਕੰਮ ਕੱਢਣਾ ਹੀ ਪੈਣਾ ਇਹਦਾ। ਆਜਾ ਹੋਰ ਕੋਲ ਆਜਾ ਸਾਲਿਆ। ਸਾਲੇ ਪੱਪੀ ਨਾ ਕਰ ਲਈ। R1 ਦੀ ਆਪਸ਼ਨ ਆ ਗਈ। ਦੱਬ ਦਈਏ ਫਿਰ। ਦੱਸੋ ਦੱਬ ਦਈਏ। 1 2 3 ਚੱਕ ਤੇਰੀ ਮਾਂ ਨੂੰ ਤੇਰੀ ਨੂੰ। ਤੈਂ ਬੜੇ ਗਰੀਬ ਮਾਰੇ ਸਾਲਿਆ। ਬਾਬੇ ਮਾਰ ਕੇ ਹੀ ਸੱਟ ਲਿਆ ਪੱਟੂ ਨੇ। ਕਹਿੰਦਾ ਜਸਟਿਸ ਹੋ ਗਈ ਜਸਟਿਸ। ਕੱਢਤਾ ਕੰਮ ਇਹਦਾ ਤਾਂ ਹੁਣ। ਓਏ ਹੋਏ ਹੋਏ ਬਾਬੇ ਇੱਕ ਹੋਰ ਬੰਦਾ ਚਾੜਤਾ ਗੱਡੀ। ਇਹਦਾ ਵੀ ਲਾਤਾ ਸੌਦਾ ਆਪਾਂ। ਪਤਾ ਨਹੀਂ ਹੁਣ ਕੀ ਭੌਂਕੀ ਜਾਂਦਾ। ਬਾਬੇ ਇਹਨੇ ਬੜੇ ਗਰੀਬ ਜਿਹੜਾ ਗਰੀਬਾਂ ਤੇ ਨਾ ਹਮਲੇ ਕਰੂਗਾ ਬਾਬੇ ਉਹਨੂੰ ਮੋਰੇ ਵਸੀਮ ਸਿੱਧੂ ਅਸੈਸਨ ਸਿੱਧੂ ਟੱਕਰੂਗਾ ਬਾਬੇ ਉਹਨੂੰ। ਹੁਣ ਦੇਖ ਕਿੱਦਾਂ ਜੀ ਮੁੱਲਾ ਜੀ ਪਏ ਨੇ। ਮੁੱਲਾ ਜੀ ਢੂਆ ਪਾਟ ਗਿਆ ਤੁਹਾਡਾ ਹੁਣ। ਹਾਂ ਚੱਕੋ ਜੀ ਹੋ ਗਿਆ ਅੱਲਾ ਨੂੰ ਪਿਆਰਾ ਇਹ ਤਾਂ। ਲੈ ਵੀ ਬਸ ਹੁਣ ਇਹਦਾ ਖੰਭ ਲਵੇੜ ਲੈਣਾ। ਚਤਰ ਮੁਰਗ ਕਿ ਚਤਰ ਫੁਰਗ ਕਿਹੜਾ? ਉਹਦੇ ਖੰਭ ਨਾਲ ਲਵੇੜ ਲਿਆ। ਚੱਕ ਲਓ ਚੱਕ ਤੇ ਫੱਟੇ। ਮੈਨੂੰ ਲੱਗਦਾ ਹੁਣ ਫੇਰ ਇੱਥੇ ਉਹ ਆਊਗਾ। ਕੀ ਕਹਿੰਦੇ ਹੁੰਦੇ ਉਹਨੂੰ? ਜੈਨ। ਨਹੀਂ ਮਾਰ ਕੇ ਸਾਲੇ ਆਪ ਕਾਤੇ ਸੁਪਨੇ ਜਿਹੇ 'ਚ ਚੱਲ ਜਾਂਦਾ? ਮੈਨੂੰ ਤਾਂ ਇਹਦੀ ਸਮਝ ਨਹੀਂ ਲੱਗਦੀ। ਚੱਕ ਲਓ ਪੈ ਗਈ ਗਸੀ ਸਾਲੇ ਨੂੰ। ਮਿਰਗੀ ਪੈ ਗਈ ਇਹਨੂੰ। 76 ਸੰਘਾਓ ਸਾਲੇ ਨੂੰ। ਇਹਨੂੰ ਮੁਸ਼ਕਿਆ 76। ਓਏ ਹੋਏ ਸਾਲਾ ਦੇਖੀ ਤੇਰੇ ਪਜਾਮੇ ਜੀ ਨਾ ਵੜ ਜਵੇ। ਆ ਗਿਆ ਉਹ ਇੱਧਰੋਂ। ਲੈ ਬਾਬੇ ਆ ਤਾਂ ਸਪਰੇਅ ਉੜਦੀ ਹੁੰਦੀ ਆ। ਉਹ ਆ ਗਿਆ ਬਾਬੇ। ਗੇਮ ਦੇ ਵਿੱਚ ਹਜੇ ਹੋਰ ਕੋਈ ਰਾਜ ਰੂਜ ਹੈਗੇ ਆ।
ਨਹੀਂ ਇੱਕ ਗੱਲ ਦੱਸੋ ਮੇਰੇ ਸਾਲੇ ਦੇ ਸਾਨੂੰ ਵੀ ਵਿੱਚੇ ਹੀ ਸਦਾਈ ਬਣਾਉਣੇ ਆ ਉਹ ਜਿਹੜੇ ਉਹ 3 ਮੋਟੇ ਕੱਟੇ ਜਿਹੇ ਸੀਗੇ ਉਹ ਕਿੱਥੇ ਗਏ ਉਹ ਤਾਂ ਨਹੀਂ ਖੜਾ ਸਾਲਾ ਬਾਬੇ 3 ਸਕਿੱਲ ਪੁਆਇੰਟ ਉਹ ਲੈ ਹੁਣ ਦੇਖ ਕਿੱਦਾਂ ਫਚਲ ਕਰਕੇ ਭੱਜਦਾ ਮੇਰੇ ਸਾਲੇ ਦਾ ਇਹਨਾਂ ਕੀ ਹੋਇਆ ਤਾਂ ਕੁਝ ਨਹੀਂ ਸਾਲਿਓ ਲੈ ਵੀ ਮਿੱਤਰੋ ਆਪਾਂ ਇੱਕ ਹੋਰ ਜ਼ਾਲਮ ਤੋਂ ਦੁਨੀਆ ਨੂੰ ਰਹਿਤ ਕਰਾ ਦਿੱਤਾ He believes in these ancient beings, the masters of memory. ਪਤਾ ਨਹੀਂ ਕੀ ਭੌਂਕੀ ਜਾਣ ਡਿਆ ਉਹ ਭਰਾਵਾ ਬਾਹਰ ਨਿਕਲ ਇੱਧਰੋਂ ਤਾਂ ਮੈਂ ਇੱਧਰ ਨੂੰ ਜਾਣਾ ਕਿੱਧਰੋਂ ਆਇਆ ਸੀ ਇੱਧਰ ਨੂੰ ਜਾਣਾ ਉਹ ਸਾਲਿਓ ਮੇਰੇ ਕੱਪੜੇ ਤਾਂ ਮੋੜ ਦੋ ਹੁਣ ਕਿਹਦੇ ਕੋਲ ਜਾਣਾ ਅਜੇ ਵੀ ਖਾਸਾ ਹੀ ਦੂਰ ਜਾਣਾ ਪੈਣਾ ਮੈਂ ਸਾਲਿਓ ਮੇਰੇ ਕੱਪੜੇ ਤਾਂ ਦੇ ਦਿੰਦੇ ਦੇਖਾ ਕਿਹਦੇ ਕੋਲ ਜਾਣਾ ਲੈ ਉੱਥੇ ਦਾ ਆਪਾਂ ਫਾਸਟ ਟਰੈਵਲ ਕਰਕੇ ਚੱਲ ਜਾਣਾ ਬਾਈ ਜੀ ਅਵਸਿਆ ਵੀਰੋ ਜਾਣਾ ਆਪਾਂ ਅਵਸਿਆ ਵੀਰੋ ਮੈਂ ਕਿਹਾ ਪਟਾਕਾ ਪਾਤਾ ਸਾਲਾ ਬੜਾ ਨਜ਼ਾਰਾ ਆਇਆ ਯਾਰ ਉਹਨੂੰ ਮਾਰ ਕੇ ਉਹਦੀ ਮਾਂ ਨੂੰ ਉਹਦੀ ਐਦੀ ਨਾ ਸਾਲੀ ਦੀ ਐਦਾ ਕਲਗੀ ਕਲਮ ਕਰਤੀ ਆਪਾਂ ਫਿਰ ਇਹ ਨਿਹਾਲੇ ਤੂੰ ਫੇਰ ਇੱਥੇ ਆ ਗਈ ਮੈਂ ਤੂੰ ਕਿੱਦਾਂ ਲੱਭੀ ਇਹ ਜਗ੍ਹਾ ਕਹਿੰਦੀ ਤੇਰੀ ਟ੍ਰਾਇਲ ਆਫ ਬਲੱਡ ਮੈਂ ਫੋਲੋ ਕੀਤੀ ਤੂੰ ਇੱਥੇ ਨਹੀਂ ਹੋਣੀ ਚਾਹੀਦੀ ਬਾਜ ਵੀ ਆ ਗਿਆ ਆਪਣਾ ਇਨਕਿੱਦੂ ਕਹਿੰਦੀ ਤੂੰ ਉਹਨਾਂ ਗੱਲ ਕਰਦਾ ਮੈਂ ਕਿਹਾ ਆਹੋ ਕਦੇ ਕਹਿੰਦੇ ਉਹ ਆਨਸਰ ਨਹੀਂ ਕਰਦਾ ਕਹਿੰਦੀ ਮੈਂ ਆਨਸਰ ਕਰਦੀ ਆ ਪਤਾ ਨਹੀਂ ਕਿਆ ਭੌਂਕੀ ਜਾਂਦੀ ਆ ਯਾਰ ਇਹ ਤੂੰ ਥੋੜੀ ਜਿਹੀ ਪਰੇ ਹੋ ਜਾ ਮੈਨੂੰ ਕੰਮ ਜਾਣ ਦੇ ਬਾਬੇ ਮੈਨੂੰ ਲੱਗਦਾ ਮੈਨੂੰ ਚੋਰ ਬਣਾਉਣਾ ਚਾਹੁੰਦੀ ਆ ਕਹਿੰਦਾ ਅਨਲਾਈਕ ਨਾਡੂ ਕਹਿੰਦਾ ਪਾਸਟ ਪਾਰਟ ਕਹਿੰਦਾ ਜੋ ਪਿੱਛੇ ਹੋ ਗਿਆ ਛੱਡ ਦੇ ਉਹਨੂੰ ਮੇਰਾ ਲਹੂ ਨਾ ਪੀ ਕਹਿੰਦੀ ਤੂੰ ਕੱਲ ਨੂੰ ਪਾਸਟ ਕਹੂੰਗਾ ਕਹਿੰਦੀ ਜਿੰਨੀ ਕਹਿੰਦੀ ਸ਼ੈਡੋ ਆ ਕਹਿੰਦੀ ਤੇਰੇ ਛਾਤੀ ਰੜਾ ਭਾਰ ਪੈਂਦਾ ਸੀਗਾ ਕਹਿੰਦੀ ਉਹ ਯਾਰੇ ਮੈਨੂੰ ਤੰਗ ਕਰ ਰਹੀ ਹੁਣ ਕਹਿੰਦਾ ਸਾਰਾ ਕੁਝ ਇੱਥੇ ਹੀ ਆ ਮੈਨੂੰ ਜਾਣ ਦੇ ਮੇਰੇ ਹੱਡ ਛੱਡ ਕਹਿੰਦਾ ਕਦੇ ਮੈਨੂੰ ਸੁਪਨਾ ਆਉਂਦਾ ਬਾਬੇ ਮੈਨੂੰ ਸੁਪਨੇ ਕਦੇ ਯਾਦ ਕਰਾਈ ਜਾਂਦੀ ਮੈਂ ਤਾਂ ਇਹਦੇ ਤੇ ਹੈਰਾਨ ਆ ਇਹ ਬਿੰਗੀਏ ਜਈਏ ਚੱਲ ਜਾ ਆਈ ਐਮ ਨਾਟ ਇੰਟਰਸਟਿਡ ਯੂ ਇਨ ਐਨੀ ਮੋਰ ਪਤਾ ਨਹੀਂ ਕਿਆ ਭੌਂਕੀ ਜਾਂਦੇ ਯਾਰ ਕਹਿੰਦੀ ਮੈਂ ਵੀ ਤੇਰੀ ਰਿਐਲਿਟੀ ਦਾ ਪਾਰਟ ਆ ਕਹਿੰਦੀ ਮੈਂ ਪਾਸਟ ਨਹੀਂ ਗਈ ਕਹਿੰਦੀ ਤੂੰ ਮੈਨੂੰ ਛੱਡ ਕੇ ਗਿਆ ਸੀ ਲੈ ਬਾਬੇ ਧੋਖੇਬਾਜ਼ ਇਹਦਾ ਵਿਕਟਿਮ ਬਣ ਰਹੀ ਆ ਮੈਂ ਤੈਨੂੰ ਧੋਖਾ ਨਹੀਂ ਦਿੱਤਾ ਬੀਬਾ ਚਲੋ ਜੀ ਬਾਬੇ ਤਸੱਲੀ ਜੀ ਉਹਨੂੰ ਦੇ ਕੇ ਤੋਰ ਮੈਨੂੰ ਲੱਗਦਾ ਵਸੀਮ ਨੇ ਟਾਈਮ ਪਾਸ ਹੀ ਕੀਤਾ ਓ ਲੈ ਬਾਬੇ ਆ ਗਏ ਆਪਾਂ ਜਿੱਥੇ ਆਉਣਾ ਸੀ ਆ ਮੂਸਾ ਵੀ ਖੜਾ ਆਪਣਾ ਮੈਂ ਕਿਹਾ ਜੀ ਕੰਮ ਹੋ ਗਿਆ ਕਹਿੰਦਾ ਕੋਈ ਨਹੀਂ ਤੈਨੂੰ ਕਹਾਣੀ ਕਿਸੇ ਦਿਨ ਸੁਣਾਉਂਗਾ ਕਹਿੰਦਾ ਤੂੰ ਲਹੂ ਚੱਕ ਕਹਿੰਦਾ ਤੂੰ ਬਹੁਤ ਵਧੀਆ ਕੰਮ ਕੀਤਾ ਕਹਿੰਦਾ ਮੈਂ ਚੱਲਦਾ ਕੰਮ ਤੇ ਨਹੀਂ ਤਾਂ ਮੈਂ ਬੋਰ ਹੋ ਜਾਣਾ ਤੁਹਾਡੇ ਤੋਂ ਕਹਿੰਦਾ ਥੈਂਕ ਯੂ ਜੋ ਤੂੰ ਕੀਤਾ ਬਾਬੇ ਪਟਾਕਾ ਪਾਤਾ ਆਪਾਂ ਕਹਿੰਦਾ ਇਹ ਸੱਚ ਹੈ ਕਿ ਤੂੰ ਕੰਮ ਵਧੀਆ ਕੀਤਾ ਅਰੀਬ ਕੌਣ ਆ ਬਾਬੇ ਅਰੀਬ ਕੌਣ ਆ ਪੋਇਟ ਤਾਂ ਨਹੀਂ ਸੀ ਅਰੀਬ ਯਾਰ ਮੈਨੂੰ ਕਮੈਂਟ ਕਰਕੇ ਦੱਸਿਓ ਅਰੀਬ ਕੌਣ ਸੀਗੀ ਮੈਂ ਭੁੱਲ ਗਿਆ ਥੋੜਾ ਜਿਹਾ ਲੈ ਬਾਬੇ ਭਗਤੀ 'ਚ ਬਹਿ ਗਿਆ ਉਹਨੂੰ ਮਾਰ ਮੂਰ ਕੇ ਤੇ ਮਰੋੜ ਤਾਂ ਨਹੀਂ ਪੈਣ ਲੱਗ ਪਿਆ ਕਿਆ ਬਾਤ ਹੈ ਕਰ ਲਈ ਅਰਦਾਸ ਹੋ ਗਿਆ ਸਿੱਧਾ ਖੜਾ ਕਹਿੰਦਾ ਬੰਦੇ ਮੈਂ ਪਾੜ ਛੱਡ ਦੂੰਗਾ ਓਏ ਹੋਏ ਅੰਗੜਾਈਆਂ ਲੈ ਰਿਹਾ ਪੱਟੂ ਵਾਹ ਗੰਦੇ ਜੇ ਪਹਿਲਾਂ ਤਾਂ ਕੱਪੜੇ ਬਦਲਾਂ ਮੇਰੇ ਸਾਲੇ ਦੇ ਬਾਬੇ ਰੈਂਕ ਆਪਾਂ ਵੱਡਾ ਹੋ ਗਿਆ ਆਪਣਾ ਆਪਾਂ ਨੂੰ ਹੁਣ ਹੋ ਗਿਆ ਆਪਾਂ ਨੋਵਿਸ ਹੋ ਗਿਆ ਨੋਵਿਸ चलो सालियो मैं इस यहाँ से बाहर निकलना मेरा अंदर दम घुटता है नहीं मेरे साले दी चाची जी आ कित्थे गई अच्छा मैं कहना मसैया मसूजा ते ही आया वो हुण मैं सालियो की करा मारा आप बाहर नूं चलदे आ माड़ी मोटी खुली खाली हवा लईए मैं थानू माड़ा जिहा कपड़े कुपड़े बदल के दिखा देवां कोई नहीं मैं कच्छा पाया टेंशन ना लो अच्छा जी इन्वेंटोरी दे विच अपना आ गया माल होर अच्छा ये तो डैगर डूगर मित्रों मैं बाद च ही काम इहदा कढ लैना हुन्ना कि मैं
ਫਿਰ ਟਾਈਮ ਬਹੁਤ ਲੱਗ ਜਾਂਦਾ ਨਾ ਉੱਥੇ, ਪਹਿਲਾਂ ਜਾਣਾ ਪੈਂਦਾ, ਫਿਰ ਲੋਹਾਰ ਦੇ ਬਹਿਣਾ ਪੈਂਦਾ। ਆਏ ਸਾਲਿਓ ਆ ਗਈ, ਅੱਛਾ ਆ ਨਹੀਂ ਸੋਹਣਾ ਲੱਗਦਾ? ਇੱਲੇ ਇਲਾਹੀ ਨਵਾਂ ਤਲੀਸਮਾਨ ਮਿਲ ਗਿਆ। ਇਹ ਲਾ ਸਿਲਵਰ ਕਲਰ ਦਾ ਬਾਬੇ, ਆਊਟਫਿਟ ਡਾਈ ਵੀ ਮਿਲ ਗਈ ਆ। ਅੱਛਾ ਇਹਦੇ ਨਾਲ ਮੈਂ ਕੱਪੜਾ ਹਰਾ ਕਰ ਸਕਦਾ ਹੁਣ। ਵੱਲਾ ਹਬੀਬੀ, ਉਹ ਯਾਰ ਮੈਂ ਕੱਪੜੇ ਆਪਣੇ ਹੀ ਪਾਉਣੇ ਆ, ਪਤਾ ਨਹੀਂ ਕਿੱਦਾਂ ਪੈਣੇ ਆ ਸਾਲੇ ਹੁਣ। ਅੱਛਾ ਅਗਲਾ ਕੇਸ ਕੀ, ਪਹਿਲਾਂ ਮੈਂ ਸਕਿੱਲ ਚੈੱਕ ਕਰ ਲਵਾਂ। ਸੌਰੀ ਮੁੰਡਿਓ, ਸਕਿੱਲ ਆਪਣੇ ਕੋ ਹੈਗੇ ਇਸ ਵੇਲੇ 3। ਆ ਚੁੱਕੀ ਆ ਚੇਨ ਅਸੈਸੀਨੇਸ਼ਨ ਆਫਟਰ ਪਰਫਾਰਮਿੰਗ ਅਸੈਸੀਨੇਸ਼ਨ। ਬਾਈ ਜੀ ਆ ਖਰਾ, ਇੱਕ ਬੰਦੇ ਦਾ ਭੋਬਾ ਪਾੜਿਆ ਤੇ ਦੂਜੇ ਤੇ ਛੁਰਾ ਮਾਰਿਆ, ਕਿਆ ਬਾਤ ਹੈ। ਆ ਕੀ ਆ? ਆ ਨਾਈਫ ਰਿਕਵਰੀ ਆ। ਆ ਸਾਲਾ ਐਵੇਂ ਗਲਤ ਲੈ ਹੋਗਾ, ਚਲੋ ਕੋਈ ਨਹੀਂ, ਹੁਣ ਇਨਵੈਸਟੀਗੇਸ਼ਨ ਆ ਲਾਉਣੇ ਆ। ਸਾਲੇ ਅੱਗੇ ਕਿਆ ਕਰਨਾ ਹੁਣ? ਅਲ ਜਹੀਜ਼ ਬਾਈ ਜੀ, ਅੱਗੇ ਦੀ ਕੋਈ ਖਬਰ ਨਹੀਂ ਗਈ ਹਜੇ ਆਪਾਂ ਨੂੰ। ਸੋ ਚਲੋ ਕੋਈ ਗੱਲ ਨਹੀਂ ਮਿੱਤਰੋ, ਗੇਮ ਕਰਦੇ ਆ ਆਪਾਂ ਇੱਥੇ ਹੀ ਬੰਦ। ਆਪਾਂ ਸਕਾਲਰ ਭੰਨਿਆ, ਹੋਪ ਤੁਹਾਨੂੰ ਸਾਰਿਆਂ ਨੂੰ ਇਹ ਪਸੰਦ ਆਊਗੀ ਸਟੋਰੀ ਬੇਸ ਗੇਮ। ਤੇ ਕਮੈਂਟ ਕਰਕੇ ਦੱਸਿਓ ਅਗਲੀ ਗੇਮ ਕਿਹੜੀ ਖੇਡੀ ਜਾਵੇ, ਸਿਟੀ ਸਕਾਈਲਾਈਨ, ਸਪਾਈਡਰਮੈਨ 2 ਸੱਚੀ ਦੱਸਾਂ ਬਿਲਕੁਲ ਵੀ ਵਧੀਆ ਨਹੀਂ ਗਿਆ, ਐਵੇਂ ਜਾਲੇ ਜਾਂ ਫੁੱਚ ਮਾਰੀ ਜਾਂਦਾ, ਮੈਨੂੰ ਵਧੀਆ ਲੱਗੀ, ਫਿਰ ਵੀ ਦੱਸ ਦਿਓ। ਸਪਾਈਡਰਮੈਨ ਜਿਹਦੇ ਲਈ ਜ਼ਿਆਦਾ ਕਮੈਂਟ ਆਊਗੇ ਆਪਾਂ ਉਹ ਖੇਡਾਂਗੇ। ਸੋ ਠੀਕ ਹੈ ਮਿੱਤਰੋ, ਉਦੋਂ ਤੱਕ ਲਈ ਥੈਂਕ ਯੂ ਸੋ ਮਚ। ਮਿਲਦੇ ਆ ਅਗਲੀ ਗੇਮ ਦੇ ਵਿੱਚ, ਇਹਦਾ ਵੀ ਛੇਤੀ ਆਪਾਂ ਕੰਮ ਨਿਬੇੜ ਦੇਣਾ ਆ। ਸੋ ਠੀਕ ਹੈ ਮਿੱਤਰੋ, ਉਦੋਂ ਤੱਕ ਸਬਸਕ੍ਰਾਈਬ ਜ਼ਰੂਰ ਕਰੋ ਯਾਰ। ਉਦੋਂ ਤੱਕ ਲਈ ਬਾਏ ਬਾਏ।